ਪ੍ਰੈਜ਼ੀਡੈਂਟ ਬਣਦੇ ਸਾਰ ਹੀ ਜੋ ਅਬਦੁਲ ਨਾਸਰ ਦੇ ਜੋ ਵਫਾਦਾਰ ਸਨ ਤਕਰੀਬਨ ਸਾਰਿਆਂ ਨੂੰ ਹੀ ਸਾਈਡਲਾਈਨ ਕਰ ਦਿੰਦੇ ਹਨ। ਉਹ ਪਾਲਿਸੀਆਂ ਜੋ ਅਨਵਰ ਸਦਾਤ ਨੇ ਦੇਸ਼ ਦੇ ਉੱਪਰ ਲਾਗੂ ਕੀਤੀਆਂ ਸਨ ਉਹਨਾਂ ਨੂੰ ਹੀ ਕੰਟੀਨਿਊ ਕਰਦੇ ਹਨ। ਟੈਨਰਸ ਜਿਹੜੇ ਨੇ ਉਹ ਖੇਤੀ ਕਰਨਾ ਜਿਹੜਾ ਆ ਉਹ ਛੱਡ ਜਾਂਦੇ ਹਨ। ਅਕਸਰ ਹੀ ਦੇਖਿਆ ਹੈ ਜਦੋਂ ਕੋਈ ਸਰਕਾਰ ਇਨਕੁਐਲਿਟੀ ਨੂੰ ਖਤਮ ਕਰਨ ਦੇ ਵਿੱਚ ਜਾਂ ਘਟਾਉਣ ਦੇ ਵਿੱਚ ਜਦੋਂ ਕਾਮਯਾਬ ਨਾ ਹੋ ਪਾਵੇ ਤਾਂ ਇੱਕ ਲੋਕਲ ਪੱਧਰ ਦੇ ਉੱਤੇ ਜਿਹੜੀ ਰੈਜ਼ਿਸਟੈਂਸ ਜਿਹੜੀ ਆ ਉਹ ਦੇਖਣ ਨੂੰ ਮਿਲਦੀ ਹੈ। 90ਵਿਆਂ ਦਾ ਉਹ ਦੌਰ ਇਜਿਪਟ ਦੇ ਅੰਦਰ ਇੱਕ ਅਜਿਹਾ ਸਮਾਂ ਸੀ ਜਦੋਂ ਜੋ ਰੂਰਲ ਏਰੀਆ ਆ ਉੱਥੇ ਲਗਾਤਾਰ ਸਰਕਾਰ ਨੂੰ ਜਿਹੜੀ ਆ ਉਹ ਰੈਜ਼ਿਸਟੈਂਸ ਆ ਰਹੀ ਸੀ। ਮੁਬਾਰਕ ਦੀ ਅਗਵਾਈ ਵਾਲੇ ਇਜਿਪਟ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜੀ ਸੀ ਉਹ ਗਰੀਬੀ ਫੈਲ ਚੁੱਕੀ ਸੀ। ਉਹ ਇੱਕ ਸਿੰਬਲ ਬਣਦਾ ਹੈ ਇਜਿਪਟ ਦੀ ਰੈਵੋਲੂਸ਼ਨ ਦਾ। ਲੋਕ ਉੱਥੇ ਪੱਕੇ ਤੌਰ ਦੇ ਉੱਤੇ ਆਪਣੇ ਜਿਹੜੇ ਆ ਉਹ ਡੇਰੇ ਲਾ ਲੈਂਦੇ ਨੇ, ਕੈਂਪ ਬਣਾ ਕੇ ਉੱਥੇ ਰਹਿਣ ਲੱਗ ਪੈਂਦੇ ਨੇ ਅਤੇ ਕਾਫੀ ਵੱਡੇ ਪੱਧਰ ਦੇ ਉੱਤੇ ਜਿਹੜੇ ਆਰਮੀ ਦੇ ਅਫਸਰ ਸਨ ਉਹਨਾਂ ਨੂੰ ਫਾਈਨੈਂਸ਼ੀਅਲੀ ਜਿਹੜਾ ਆ ਉਹ ਫਾਇਦਾ ਹੁੰਦਾ ਸੀ। ਬਰਾਕ ਓਬਾਮਾ ਜਿਹੜੀ ਕਿ ਸ਼ੁਰੂ ਦੇ ਵਿੱਚ ਜਿਹੜਾ ਬਹੁਤਾ ਕੋਈ ਇਹ ਨਹੀਂ ਸੀ ਚਾਹੁੰਦੇ ਵੀ ਹੋਸਨੀ ਮੁਬਾਰਕ ਨੂੰ ਜਿਹੜਾ ਆ ਉਹਨਾਂ ਦੇ ਅਹੁਦੇ ਤੋਂ ਹਟਾਇਆ ਜਾਵੇ। ਉਹ ਅਜਿਹੇ ਕੋਈ ਇਸਲਾਮਿਕ ਗਰੁੱਪ ਸੱਤਾ ਦੇ ਅੰਦਰ ਆ ਜਾਵੇ ਜਿਹੜਾ ਕਿ ਇਸ ਅਕੋਰਡ ਤੋਂ ਜਿਹੜਾ ਆ ਉਹ ਪਿੱਛੇ ਹਟ ਜਾਵੇ। ਇਸ ਲਈ USA ਦੀ ਸਰਕਾਰ ਨੇ ਜਿਹੜਾ ਆ ਇਹ ਆਰਮੀ ਦਾ ਜਿਹੜਾ ਟੇਕ ਓਵਰ ਸੀ ਇਸ ਨੂੰ ਜਿਹੜੀ ਆ ਆਪਣੀ ਪੂਰੀ ਤਰ੍ਹਾਂ ਸਪੋਰਟ ਕੀਤੀ। ਇਸ ਵਾਰ ਦਾ ਜਿਹੜਾ ਸੰਵਿਧਾਨ ਸੀ ਉਸ ਦੇ ਅੰਦਰ ਜਿਹੜਾ ਆ ਉਹ ਜਿਹੜਾ ਇਸਲਾਮਿਕ ਇੰਟਰਪ੍ਰੀਟੇਸ਼ਨ ਦਾ ਜਿਹੜਾ ਸੀ ਸਾਰਾ ਰੋਲ ਮੁਸਲਿਮ ਸਕੋਲਰਸ ਦਾ ਉਸ ਨੂੰ ਕਾਫੀ ਘਟਾ ਦਿੱਤਾ ਗਿਆ। ਇੱਥੋਂ ਤੱਕ ਤਾਕਤਾਂ ਦਿੱਤੀਆਂ ਗਈਆਂ ਕਿ ਜਿਹੜਾ ਦੇਸ਼ ਦਾ ਜਿਹੜਾ ਡਿਫੈਂਸ ਮਿਨਿਸਟਰ ਆ ਜਿਹੜਾ ਉਸ ਨੂੰ ਜਿਹੜਾ ਨਿਯੁਕਤ ਜਿਹੜਾ ਆ ਉਹ ਆਰਮੀ ਕਰੇਗੀ। ਹੈਲੋ ਦੋਸਤੋ, ਮੈਂ ਹਰਜੋਤ ਸਿੰਘ ਤੁਹਾਡਾ ਸਵਾਗਤ ਕਰਦਾ ਹਾਂ। ਇਜਿਪਟ ਦੇ ਮਸ਼ਹੂਰ ਲੇਖਕ ਅਤੇ ਪੋਲੀਟੀਕਲ ਥਿੰਕਰ ਅਲਾ ਅਲ ਅਸਵਾਨੀ ਲਿਖਦੇ ਹਨ ਕਿ ਉਹ ਆਮ ਦਿਨਾਂ ਦੀ ਤਰ੍ਹਾਂ ਹੀ 25 ਜਨਵਰੀ 2011 ਨੂੰ ਸਵੇਰ ਉੱਠਦੇ ਹਨ ਅਤੇ ਦੁਪਹਿਰ ਤੱਕ ਆਪਣਾ ਲਿਖਤ ਦਾ ਕੰਮ ਜੋ ਹੈ ਉਹ ਕਰਦੇ ਰਹਿੰਦੇ ਹਨ। ਉਹਨਾਂ ਨੇ ਅਜਿਹਾ ਸੁਣਿਆ ਹੁੰਦਾ ਹੈ ਕਿ ਅੱਜ ਦੁਪਹਿਰ ਨੂੰ ਤਹਿਰੀਰ ਸਕੁਆਇਰ ਦੇ ਅੰਦਰ ਇੱਕ ਵੱਡਾ ਪ੍ਰੋਟੈਸਟ ਰੱਖਿਆ ਗਿਆ ਹੈ। ਉਹ ਇਸ ਪ੍ਰੋਟੈਸਟ ਨੂੰ ਲੈ ਕੇ ਕੋਈ ਬਹੁਤਾ ਆਸਵੰਦ ਨਹੀਂ ਸਨ ਕਿਉਂਕਿ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਅੰਦਰ ਅਜਿਹੇ ਬਹੁਤ ਸਾਰੇ ਪ੍ਰੋਟੈਸਟ ਹੋਸਨੀ ਮੁਬਾਰਕ ਦੇ ਖਿਲਾਫ ਦੇਖੇ ਸਨ। ਉਹਨਾਂ ਦਾ ਸਾਰਾ ਮੁਲਾਂਕਣ ਇਹ ਸੀ ਕਿ ਕੁਝ ਸੈਂਕੜੇ ਦੇ ਕਰੀਬ ਪ੍ਰੋਟੈਸਟਰ ਹੋਣਗੇ ਅਤੇ ਉਹਨਾਂ ਨੂੰ ਰੋਕਣ ਦੇ ਲਈ ਹਜ਼ਾਰਾਂ ਦੀ ਤਾਦਾਦ ਵਿੱਚ ਪੁਲਿਸ ਫੋਰਸ ਜਿਹੜੀ ਆ ਉਹ ਤਾਇਨਾਤ ਕਰ ਦਿੱਤੀ ਜਾਵੇਗੀ ਅਤੇ ਬਾਅਦ ਵਿੱਚ ਬਹੁਤ ਸਾਰੀਆਂ ਦੀਆਂ ਗ੍ਰਿਫਤਾਰੀਆਂ ਹੋ ਜਾਣਗੀਆਂ ਅਤੇ ਇਸ ਤਰ੍ਹਾਂ ਜਿਹੜਾ ਪ੍ਰੋਟੈਸਟ ਆ ਉਹ ਖਤਮ ਹੋ ਜਾਂਦਾ ਹੈ। ਪਰ ਇਸ ਵਾਰ ਉਹਨਾਂ ਦੀ ਸੋਚ ਤੋਂ ਬਿਲਕੁਲ ਹੀ ਉਲਟ ਹੁੰਦਾ ਹੈ। ਉਹ ਦੇਖਦੇ ਹਨ ਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਲੋਕ ਨੇ ਉਹ ਸੜਕਾਂ ਤੇ ਆ ਜਾਂਦੇ ਹਨ ਅਤੇ ਉਹ ਪ੍ਰੈਜ਼ੀਡੈਂਟ ਹੋਸਨੀ ਮੁਬਾਰਕ ਦਾ ਅਸਤੀਫੇ ਦੀ ਜੋ ਹੈ ਉਹ ਮੰਗ ਕਰ ਰਹੇ ਹੁੰਦੇ ਹਨ। ਸੋ ਇਸ ਤਰ੍ਹਾਂ ਇਹ ਪ੍ਰੋਟੈਸਟ ਕੋਈ ਆਮ ਪ੍ਰੋਟੈਸਟ ਨਹੀਂ ਸਨ ਅਤੇ ਇਸ ਤਰ੍ਹਾਂ ਲੱਗਦਾ ਸੀ ਕਿ ਇਜਿਪਟ ਕਈ ਸਾਲਾਂ ਤੋਂ ਬਾਅਦ ਇੱਕ ਗਹਿਰੀ ਨੀਂਦ ਤੋਂ ਜਾਗ ਉੱਠਿਆ ਹੈ। ਸੋ ਇਸ ਤਰ੍ਹਾਂ ਜੋ ਆਪਾਂ ਪਿਛਲੇ ਐਪੀਸੋਡ ਦੇ ਅੰਦਰ ਦੇਖਿਆ ਸੀ ਕਿ ਟਿਊਨੀਸ਼ੀਆ ਦੇ ਅੰਦਰ ਇੱਕ ਰੈਵੋਲੂਸ਼ਨ ਹੁੰਦਾ ਹੈ, ਉਸ ਦਾ ਹੀ ਅਸਰ ਸਾਨੂੰ ਇਜਿਪਟ ਦੇ ਅੰਦਰ ਵੀ ਦੇਖਣ ਨੂੰ ਮਿਲਦਾ ਹੈ। ਸੋ ਇਸ ਐਪੀਸੋਡ ਅੰਦਰ ਅਸੀਂ ਇਜਿਪਟ ਦੀ ਰੈਵੋਲੂਸ਼ਨ ਦੀ ਗੱਲ ਕਰਾਂਗੇ। ਇਜਿਪਟ ਯਾਨੀ ਕਿ ਮਿਸਰ ਦੀ ਰੈਵੋਲੂਸ਼ਨ ਨੂੰ ਸਮਝਣ ਦੇ ਲਈ ਸਾਨੂੰ 20ਵੀਂ ਸਦੀ ਦੇ ਅੰਦਰ ਜੋ ਇਸ ਦਾ ਇਤਿਹਾਸ ਹੈ ਉਸ ਨੂੰ ਸਮਝਣਾ ਪਵੇਗਾ। 20ਵੀਂ ਸਦੀ ਦੇ ਅੱਧ ਦੇ ਅੰਦਰ ਵਰਲਡ ਵਾਰ ਯਾਨੀ ਕਿ 2 ਤੋਂ ਬਾਅਦ ਇਜਿਪਟ ਨੂੰ ਬਹੁਤ ਸਾਰੀਆਂ ਜੋ ਬੁਰੇ ਹਾਲਾਤਾਂ ਦਾ ਜਿਹੜਾ ਸੀ ਉਹ ਸਾਹਮਣਾ ਕਰਨਾ ਪੈ ਰਿਹਾ ਸੀ। ਅਰਬ ਇਜ਼ਰਾਈਲੀ ਵਾਰ ਦੇ ਅੰਦਰ ਇਜਿਪਟ ਦੀ ਬੁਰੀ ਤਰ੍ਹਾਂ ਹਾਰ ਹੁੰਦੀ ਹੈ। ਇਸ ਤਰ੍ਹਾਂ ਜਿਹੜੇ ਉਸ ਦੇ ਕਿੰਗ ਫਾਰੂਕ ਸਨ ਉਹ ਬਹੁਤ ਹੀ ਲੋਕਾਂ ਦੇ ਅੰਦਰ ਅਨਪਪੂਲਰ ਹੋ ਜਾਂਦੇ ਹਨ ਅਤੇ 1952 ਆਉਂਦੇ ਤੱਕ ਫੌਜ ਜਿਹੜੀ ਆ ਉਹ ਬਗਾਵਤ ਕਰ ਦਿੰਦੀ ਹੈ। ਇਸ ਬਗਾਵਤ ਨੂੰ ਫ੍ਰੀ ਆਫੀਸਰ ਜਿਹੜਾ ਕੋਪ ਆ ਉਹ ਕਿਹਾ ਜਾਂਦਾ ਹੈ। ਅਬਦੁਲ ਨਾਸਰ ਇਸ ਦੇ ਅੰਦਰ ਅਹਿਮ ਰੋਲ ਅਦਾ ਕਰਦੇ ਹਨ ਅਤੇ 1954 ਆਉਂਦੇ ਤੱਕ ਉਹ ਇਜਿਪਟ ਦੇ ਪ੍ਰੈਜ਼ੀਡੈਂਟ ਬਣ ਜਾਂਦੇ ਹਨ। ਪ੍ਰੈਜ਼ੀਡੈਂਟ ਬਣਦੇ ਸਾਰ ਹੀ ਗਮਾਲ ਅਬਦੁਲ ਨਾਸਰ ਜੋ ਆ ਉਹ ਇਜਿਪਟ ਦੇ ਅੰਦਰ ਰਾਜਨੀਤਿਕ, ਸਮਾਜਿਕ ਅਤੇ ਆਰਥਿਕ ਸੁਧਾਰ ਸ਼ੁਰੂ ਕਰ ਦਿੰਦੇ ਹਨ। ਉਹਨਾਂ ਦਾ ਆਰਥਿਕ ਸੁਧਾਰਾਂ ਵਾਲੇ ਪੱਖ ਤੋਂ ਜੋ ਸੋਸ਼ਲਿਜ਼ਮ ਵੱਲ ਥੋੜਾ ਝੁਕਾਅ ਜਾਪਦਾ ਹੈ,
ਜਿਸ ਤਰ੍ਹਾਂ ਉਹਨਾਂ ਨੇ ਲੈਂਡ ਰਿਫਾਰਮਸ ਕੀਤੇ। ਲੈਂਡ ਰਿਫਾਰਮਸ ਕੀ ਸਨ ਕਿ ਉਹਨਾਂ ਨੇ ਜੋ ਛੋਟੇ ਕਿਸਾਨ ਸਨ ਉਹਨਾਂ ਨੂੰ ਜ਼ਮੀਨਾਂ ਦੀ ਮਾਲਕੀ ਦਾ ਹੱਕ ਦਿੱਤਾ। ਇਸੇ ਤਰ੍ਹਾਂ ਉਹਨਾਂ ਨੇ ਸੁਏਜ਼ ਕਨਾਲ ਜੋ ਕਿ ਉਸ ਸਮੇਂ ਤੱਕ ਇੰਗਲੈਂਡ ਅਤੇ ਫਰਾਂਸ ਦੇ ਕੰਟਰੋਲ ਦੇ ਅੰਦਰ ਸੀ, ਉਸ ਨੂੰ ਨੈਸ਼ਨਲਾਈਜ਼ਡ ਕਰ ਦਿੱਤਾ। ਨੈਸ਼ਨਲਾਈਜ਼ ਦਾ ਮਤਲਬ ਇਹ ਸੀ ਕਿ ਮਿਸਰ ਦੀ ਸਰਕਾਰ ਨੇ ਉਸ ਦਾ ਪ੍ਰਬੰਧ ਟੋਟਲੀ ਆਪਣੇ ਹੱਥਾਂ ਦੇ ਅੰਦਰ ਲੈ ਲਿਆ। ਕਾਮਲ ਅਬਦੁਲ ਨਾਸਰ ਦੇ ਇਹਨਾਂ ਸੁਧਾਰਾਂ ਦੇ ਕਰਕੇ ਉਹ ਮਿਸਰ ਦੇ ਵਿੱਚ ਬਹੁਤ ਹੀ ਮਕਬੂਲ ਹੋ ਜਾਂਦੇ ਹਨ ਅਤੇ ਉਹ ਇੱਕ ਵੱਡੇ ਅਰਬ ਲੀਡਰ ਦੇ ਤੌਰ ਤੇ ਜਾਣੇ ਜਾਣ ਲੱਗ ਪਏ ਸਨ। 60ਵਿਆਂ ਦੇ ਅੰਦਰ ਜਾ ਕੇ ਅਰਬ ਇਜ਼ਰਾਈਲੀ ਵੋਰ ਦੇ ਅੰਦਰ ਇਜਿਪਟ ਜੋ ਹੈ ਉਸ ਨੂੰ ਆਪਣਾ ਕਾਫੀ ਜੋ ਏਰੀਆ ਆ ਉਹ ਇਜ਼ਰਾਈਲ ਤੋਂ ਗਵਾਉਣਾ ਪੈਂਦਾ ਹੈ ਅਤੇ ਇਸ ਦੇ ਨਾਲ ਅਬਦੁਲ ਨਾਸਰ ਦੀ ਜੋ ਪਪੂਲੈਰਿਟੀ ਹੈ ਉਸ ਦੇ ਅੰਦਰ ਵੀ ਗਿਰਾਵਟ ਆਉਂਦੀ ਹੈ ਅਤੇ 1970 ਦੇ ਵਿੱਚ ਉਹਨਾਂ ਦੀ ਹਾਰਟ ਅਟੈਕ ਦੇ ਨਾਲ ਜੋ ਹੈ ਮੌਤ ਹੋ ਜਾਂਦੀ ਹੈ। ਗਾਮਲ ਅਬਦੁਲ ਨਾਸਰ ਦੀ ਮੌਤ ਤੋਂ ਬਾਅਦ ਅਨਵਰ ਸਦਾਤ ਜੋ ਨੇ ਉਹ ਇਜਿਪਟ ਦੇ ਨਵੇਂ ਰਾਸ਼ਟਰਪਤੀ ਬਣਦੇ ਹਨ। ਹਾਲਾਂਕਿ ਉਹ ਇਸ ਤੋਂ ਪਹਿਲਾਂ ਇਜਿਪਟ ਦੇ ਉਪ ਰਾਸ਼ਟਰਪਤੀ ਸਨ ਅਤੇ ਉਹਨਾਂ ਨੂੰ ਗਾਮਲ ਅਬਦੁਲ ਨਾਸਰ ਦਾ ਬਹੁਤ ਹੀ ਇੱਕ ਵਫਾਦਾਰ ਜੋ ਉਹ ਮੰਨਿਆ ਜਾਂਦਾ ਸੀ। ਉਹਨਾਂ ਦੀ ਚੋਣ ਜੋ ਇਜਿਪਟ ਦਾ ਲੀਡ ਹੈ ਉਸ ਦੇ ਅੰਦਰ ਇੱਕ ਕੰਪਰੋਮਾਈਜ਼ ਮੰਨਿਆ ਜਾਂਦਾ ਹੈ ਅਤੇ ਅਜਿਹਾ ਬਹੁਤ ਸਾਰਿਆਂ ਨੂੰ ਉਮੀਦ ਸੀ ਕਿ ਉਹ ਬਹੁਤ ਜ਼ਿਆਦਾ ਤਾਕਤਵਰ ਨਹੀਂ ਹੋ ਪਾਉਣਗੇ। ਹਾਲਾਂਕਿ ਇਸ ਤੋਂ ਬਹੁਤ ਹੀ ਉਲਟ ਹੁੰਦਾ ਹੈ। ਉਹ ਪ੍ਰੈਜ਼ੀਡੈਂਟ ਬਣਦੇ ਸਾਰ ਹੀ ਜੋ ਅਬਦੁਲ ਨਾਸਰ ਦੇ ਜੋ ਵਫਾਦਾਰ ਸਨ ਤਕਰੀਬਨ ਸਾਰਿਆਂ ਨੂੰ ਹੀ ਸਾਈਡਲਾਈਨ ਕਰ ਦਿੰਦੇ ਹਨ ਅਤੇ ਸਾਰੀ ਤਾਕਤ ਜੋ ਆ ਉਹ ਆਪਣੇ ਹੱਥਾਂ ਦੇ ਅੰਦਰ ਜੋ ਆ ਉਹ ਲੈ ਲੈਂਦੇ ਹਨ। ਅਨਵਰ ਸਦਾਤ ਨੇ ਇਕਨੋਮੀ ਦੇ ਅੰਦਰ ਪ੍ਰਾਈਵੇਟਾਈਜੇਸ਼ਨ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਅਤੇ ਜੋ ਸੋਸ਼ਲ ਰਿਫਾਰਮਸ ਪਹਿਲਾਂ ਜੋ ਸ਼ੁਰੂ ਹੋਏ ਸਨ 50s ਦੇ ਅੰਦਰ ਮਿਸਰ ਦੇ ਅੰਦਰ ਉਹਨਾਂ ਨੂੰ ਜੋ ਆ ਰੋਲ ਬੈਕ ਕਰਨਾ ਜਿਹੜਾ ਉਹ ਸ਼ੁਰੂ ਕਰ ਦਿੱਤਾ। ਉਹਨਾਂ ਨੇ ਵਿਦੇਸ਼ੀ ਜੋ ਇਨਵੈਸਟਮੈਂਟ ਹੈ ਉਸ ਦੇ ਲਈ ਵੀ ਜੋ ਮਿਸਰ ਦੀ ਇਕਨੋਮੀ ਆ ਉਸ ਨੂੰ ਖੋਲ ਦਿੱਤਾ, ਜਿਸ ਨੂੰ ਕਿ ਉਹਨਾਂ ਨੇ ਇਨਫਤਾ ਜੋ ਆ ਉਹ ਕਿਹਾ, ਜਾਨੀ ਕਿ ਖੁੱਲੇ ਦਰਵਾਜ਼ੇ। ਸੋ ਅਨਵਰ ਸਦਾਤ ਦੇ ਥੱਲੇ ਕੱਲੇ ਆਰਥਿਕ ਸੁਧਾਰ ਹੀ ਨਹੀਂ ਹੋਏ ਬਲਕਿ ਉਹਨਾਂ ਨੇ ਕੁਝ ਪੋਲੀਟੀਕਲ ਰਿਫਾਰਮਸ ਵੀ ਕੀਤੇ, ਜਾਨੀ ਕਿ ਉਹਨਾਂ ਨੇ ਮਲਟੀ ਪਾਰਟੀ ਜੋ ਸਿਸਟਮ ਹੈ ਉਹ ਇਜਿਪਟ ਦੇ ਅੰਦਰ ਜੋ ਹੈ ਉਸ ਨੂੰ ਮਾਦਾ ਦੇ ਦਿੱਤੀ। ਹਾਲਾਂਕਿ ਮਲਟੀ ਪਾਰਟੀ ਸਿਸਟਮ ਹੋਣ ਦੇ ਬਾਵਜੂਦ ਅਨਵਰ ਸਦਾਤ ਨੇ ਉੱਥੇ ਜੋ ਅਥਾਰਟੇਰੀਅਨਿਜ਼ਮ ਹੈ ਜਿਹੜਾ ਉਹ ਪੂਰੀ ਤਰ੍ਹਾਂ ਕਾਇਮ ਰੱਖਿਆ ਅਤੇ ਬੜੀ ਲਿਮਟਿਡ ਪੱਧਰ ਦੇ ਉੱਤੇ ਹੀ ਜੋ ਹੈ ਦੂਸਰੀਆਂ ਪਾਰਟੀਆਂ ਨੂੰ ਜੋ ਆ ਉਹ ਕੰਮ ਕਰਨ ਦੀ ਜਿਹੜੀ ਆ ਉਹ ਇਜਾਜ਼ਤ ਦਿੱਤੀ ਜਾਂਦੀ ਸੀ ਅਤੇ ਮਿਲਟਰੀ ਦਾ ਰੋਲ ਹਜੇ ਵੀ ਪੋਲਿਟਿਕਸ ਦੇ ਅੰਦਰ ਪੂਰੀ ਤਰ੍ਹਾਂ ਕਾਇਮ ਸੀ। ਫੋਰਨ ਪਾਲਿਸੀ ਦੇ ਅੰਦਰ ਵੀ ਉਹਨਾਂ ਨੇ ਬਦਲਾਅ ਲੈ ਕੇ ਆਂਦਾ। ਉਹਨਾਂ ਨੇ ਜਿਹੜਾ ਇਜਿਪਟ ਜੋ ਪਹਿਲਾਂ ਸੋਵੀਅਤ ਯੂਨੀਅਨ ਦੇ ਕਰੀਬ ਸੀ ਹੁਣ ਉਸ ਨੂੰ ਅਮਰੀਕਾ ਦੇ ਕਰੀਬ ਜਿਹੜਾ ਕਰਨਾ ਉਹ ਸ਼ੁਰੂ ਕਰ ਦਿੱਤਾ ਅਤੇ ਉਹਨਾਂ ਦੀ ਪੂਰੇ ਰਾਜਨੀਤਿਕ ਜੀਵਨ ਦੇ ਅੰਦਰ ਜੋ ਸਭ ਤੋਂ ਅਹਿਮ ਪਲ ਹੁੰਦਾ ਹੈ ਉਹ ਹੁੰਦਾ ਹੈ 1978 ਦਾ ਕੈਂਪ ਡੇਵਿਡ ਅਕੋਰਡ, ਜਿਹੜਾ ਕਿ ਉਹਨਾਂ ਨੇ ਇਜ਼ਰਾਈਲ ਦੇ ਨਾਲ ਕੀਤਾ। ਹੁਣ ਤੱਕ ਜੋ ਹੈ 1978 ਤੱਕ ਇਜਿਪਟ ਨੂੰ ਇੱਕ ਤਰ੍ਹਾਂ ਦਾ ਫਲਸਤੀਨੀਆਂ ਦੀ ਇੱਕ ਅਹਿਮ ਆਵਾਜ਼ ਦੇ ਵਜੋਂ ਅਰਬ ਦੇ ਅੰਦਰ ਵੇਖਿਆ ਜਾਂਦਾ ਸੀ, ਪਰ ਕੈਂਪ ਡੇਵਿਡ ਅਕੋਰਡ ਦੇ ਤਹਿਤ ਉਹਨਾਂ ਨੇ ਇਜ਼ਰਾਈਲ ਨੂੰ ਮਾਨਤਾ ਦੇ ਦਿੱਤੀ। ਇਸ ਦਾ ਕਾਰਨ ਇਹ ਸੀ ਕਿ ਜੋ ਸਿਨਾਈ ਪੈਨਸੂਲਾ ਇਜਿਪਟ ਜੋ ਇਜ਼ਰਾਈਲ ਦੇ ਹੱਥੋਂ ਹਾਰ ਚੁੱਕਿਆ ਸੀ ਉਸ ਨੂੰ ਇਜ਼ਰਾਈਲ ਨੇ ਵਾਪਸ ਕਰ ਦਿੱਤਾ ਅਤੇ ਬਦਲੇ ਦੇ ਅੰਦਰ ਮਿਸਰ ਦੀ ਸਰਕਾਰ ਨੇ ਵੀ ਇਜ਼ਰਾਈਲ ਨੂੰ ਮਾਨਤਾ ਦੇ ਦਿੱਤੀ। ਇਸ ਘਟਨਾ ਦਾ ਉਸ ਸਮੇਂ ਅਰਬ ਦੇ ਅੰਦਰ ਬਹੁਤ ਹੀ ਜ਼ਬਰਦਸਤ ਰਿਐਕਸ਼ਨ ਹੋਇਆ ਅਤੇ ਅਰਬ ਲੀਗ ਦੇ ਅੰਦਰੋਂ ਵੀ ਥੋੜੇ ਸਮੇਂ ਲਈ ਇਜਿਪਟ ਨੂੰ ਜਿਹੜਾ ਆ ਉਹ ਸਸਪੈਂਡ ਕਰ ਦਿੱਤਾ ਜਾਂਦਾ ਹੈ। ਇਸਲਾਮਿਕ ਗਰੁੱਪ ਇਸ ਦਾ ਜਿਸ ਤਰ੍ਹਾਂ ਮੁਸਲਿਮ ਬ੍ਰਦਰਹੁੱਡ ਵਰਗੀਆਂ ਜਥੇਬੰਦੀਆਂ ਉਹ ਇਸ ਦਾ ਬਹੁਤ ਵਿਰੋਧ ਕਰਦੀਆਂ ਹਨ ਅਤੇ ਅਜਿਹਾ ਉਹਨਾਂ ਵੱਲੋਂ ਕਿਹਾ ਜਾਂਦਾ ਸੀ ਕਿ ਉਹਨਾਂ ਨੇ ਇਸਲਾਮ ਦੇ ਨਾਲ ਉਹ ਧੋਖਾ ਕੀਤਾ ਹੈ। ਅਨਵਰ ਸਦਾਤ ਦੇ ਪ੍ਰਤੀ ਇਸ ਗੁੱਸੇ ਦਾ ਹੀ ਨਤੀਜਾ ਸੀ ਕਿ ਉਹਨਾਂ ਦਾ 1981 ਦੇ ਅੰਦਰ ਕਤਲ ਕਰ ਦਿੱਤਾ ਜਾਂਦਾ ਹੈ। ਅਨਵਰ ਸਦਾਤ ਦੀ ਮੌਤ ਤੋਂ ਬਾਅਦ NDP ਪਾਰਟੀ ਯਾਨੀ ਕਿ ਨੈਸ਼ਨਲ ਡੈਮੋਕ੍ਰੈਟਿਕ ਪਾਰਟੀ ਆਪਣਾ ਅਗਲਾ ਪ੍ਰੈਜ਼ੀਡੈਂਟ ਜਿਹੜਾ ਆ ਉਸ ਦੀ ਚੋਣ ਕਰਦੀ ਹੈ। ਇਸ ਦੇ ਲਈ ਹੋਸਨੀ ਮੁਬਾਰਕ ਜੋ ਕਿ ਅਨਵਰ ਸਦਾਤ ਦੀ ਸਰਕਾਰ ਦੇ ਥੱਲੇ ਵਾਈਸ ਪ੍ਰੈਜ਼ੀਡੈਂਟ ਸਨ ਉਹਨਾਂ ਨੂੰ ਦੇਸ਼ ਦਾ ਜਿਹੜਾ ਆ ਉਹ ਪ੍ਰੈਜ਼ੀਡੈਂਟ
ਬਣਾ ਦਿੱਤਾ ਜਾਂਦਾ ਹੈ ਅਤੇ ਉਹ ਤਕਰੀਬਨ ਉਹ ਪਾਲਿਸੀਆਂ ਜੋ ਅਨਵਰ ਸਦਾਤ ਨੇ ਦੇਸ਼ ਦੇ ਉੱਪਰ ਲਾਗੂ ਕੀਤੀਆਂ ਸਨ ਉਹਨਾਂ ਨੂੰ ਹੀ ਕੰਟੀਨਿਊ ਕਰਦੇ ਹਨ। ਅਤੇ ਅਸੀਂ ਦੇਖ ਸਕਦੇ ਹਾਂ ਕਿ 90ਵਿਆਂ ਦੇ ਅੰਦਰ ਉਹਨਾਂ ਨੇ ਇੱਕ ਲਾ 92 ਜੋ ਕਿ 1996 ਦੇ ਅੰਦਰ ਲੈ ਕੇ ਆਂਦਾ। ਇਸ ਲਾ ਦੇ ਤਹਿਤ, ਕਾਨੂੰਨ ਦੇ ਤਹਿਤ ਜੋ ਟੈਨੈਂਟਸ ਸਨ, ਛੋਟੇ ਕਿਸਾਨ ਸਨ, ਉਹਨਾਂ ਨੂੰ ਕਾਫੀ ਜਿਹੜੀ ਆ ਉਹ ਮੁਸ਼ਕਲ ਆਉਣੀ ਜਿਹੜੀ ਆ ਉਹ ਸ਼ੁਰੂ ਹੋ ਗਈ ਸੀ, ਕਿਉਂਕਿ ਇਸ ਕਾਨੂੰਨ ਦੇ ਤਹਿਤ ਜੋ ਰੈਂਟ ਸਨ ਉਹ ਜ਼ਮੀਨਾਂ ਦੇ ਕਾਫੀ ਵਧਾ ਦਿੱਤੇ ਗਏ ਸਨ ਅਤੇ ਨਾਲ ਦੀ ਨਾਲ ਹੀ ਜਿਹੜਾ ਕੰਟਰੈਕਟ ਸੀ ਉਹ ਸਿਸਟਮ ਜਿਹੜਾ ਆ ਉਹ ਇੰਟਰੋਡਿਊਸ ਕੀਤਾ ਜਾਂਦਾ ਹੈ। ਇਸ ਕੰਟਰੈਕਟ ਦੇ ਤਹਿਤ ਕੀ ਹੁੰਦਾ ਸੀ ਕਿ ਜਿਹੜਾ ਜ਼ਮੀਨ ਦਾ ਮਾਲਕ ਹੈ ਉਹ ਟੈਨੈਂਟ ਦੇ ਨਾਲ ਕਈ ਵਾਰ 1 ਸਾਲ ਤੋਂ ਵੀ ਘੱਟ ਸਮੇਂ ਲਈ ਜਾਂ ਕਈ ਵਾਰ ਇੱਕ ਫਸਲ ਦੇ ਲਈ ਹੀ ਜੋ ਹੈ ਉਹ ਕੰਟਰੈਕਟ ਕਰਦਾ ਸੀ। ਇਸ ਦਾ ਨਤੀਜਾ ਅਕਸਰ ਇਹੀ ਹੁੰਦਾ ਹੈ ਕਿ ਬਹੁਤ ਵੱਡੀ ਜੋ ਇਨਵੈਸਟਮੈਂਟ ਹੈ ਉਹ ਕੋਈ ਵੀ ਟੈਨੈਂਟ ਫਿਰ ਖੇਤੀ ਦੇ ਵਿੱਚ ਨਹੀਂ ਕਰੇਗਾ, ਕਿਉਂਕਿ ਉਸ ਨੂੰ ਪਤਾ ਹੈ ਕਿ ਅਗਲੇ ਸਾਲ ਉਸ ਨੂੰ ਹੋ ਸਕਦਾ ਹੈ ਕਿ ਕੰਟਰੈਕਟ ਜੋ ਜ਼ਮੀਨ ਦਾ ਨਾ ਮਿਲੇ। ਇਸੇ ਤਰ੍ਹਾਂ ਜੋ ਫੀਮੇਲ ਹਾਊਸ ਹੋਲਡ ਸਨ, ਯਾਨੀ ਕਿ ਜਿਨ੍ਹਾਂ ਘਰਾਂ ਦੇ ਵਿੱਚ ਜੋ ਸਾਰਾ ਕਰਤਾ ਧਰਤਾ ਜੋ ਔਰਤਾਂ ਹੁੰਦੀਆਂ ਸਨ, ਉਹਨਾਂ ਨੂੰ ਵੀ ਇਸ ਸਿਸਟਮ ਦੇ ਥੱਲੇ, ਇਸ ਕਾਨੂੰਨ ਦੇ ਤਹਿਤ ਜੋ ਆ ਉਹ ਆਪਣਾ ਕੰਟਰੈਕਟ ਜਿਹੜਾ ਸੀ ਨਾ ਉਹ ਰੀਨਿਊ ਕਰਾਉਣ ਦੇ ਵਿੱਚ ਕਾਫੀ ਜਿਹੜੀ ਆ ਉਹ ਮੁਸ਼ਕਲ ਆਉਂਦੀ ਸੀ। ਸੋ ਇਸ ਦੇ ਨਾਲ ਜੋ ਛੋਟੀ ਕਿਸਾਨੀ ਸੀ, ਟੈਨੈਂਟ ਸਨ, ਉਹਨਾਂ ਦੇ ਅੰਦਰ ਕਾਫੀ ਜਿਹੜੀ ਆ ਉਹ ਬੇਚੈਨੀ ਜਿਹੜੀ ਆ ਫੈਲਣੀ ਜਿਹੜੀ ਆ ਉਹ ਸ਼ੁਰੂ ਹੋ ਜਾਂਦੀ ਹੈ ਅਤੇ ਬਹੁਤ ਸਾਰੇ ਜੋ ਆ ਉਹ ਟੈਨੈਂਟਸ ਜਿਹੜੇ ਨੇ ਉਹ ਖੇਤੀ ਕਰਨਾ ਜਿਹੜਾ ਆ ਉਹ ਛੱਡ ਜਾਂਦੇ ਹਨ। ਅਤੇ ਇਜਿਪਟ ਦੇ ਜੋ ਰੂਰਲ ਏਰੀਆ ਉਹਦੇ ਅੰਦਰ ਅਸੀਂ ਵੇਖ ਸਕਦੇ ਹਾਂ ਕਿ 90ਵਿਆਂ ਦੇ ਅੰਦਰ ਬਹੁਤ ਵੱਡੇ ਤੇ ਪੱਧਰ ਦੇ ਉੱਤੇ ਮਲਨਿਊਟ੍ਰੀਸ਼ਨ, ਗਰੀਬੀ ਅਤੇ ਬੱਚਿਆਂ ਦਾ ਜੋ ਆ ਸਕੂਲ ਦੇ ਵਿੱਚ ਜਿਹੜਾ ਡ੍ਰੌਪ ਆਊਟ ਆ ਉਹਦਾ ਨੰਬਰ ਬਹੁਤ ਇਨਕਰੀਜ਼ ਹੁੰਦਾ ਹੈ। ਜਿਸ ਤਰ੍ਹਾਂ ਅਸੀਂ ਇਤਿਹਾਸ ਵਿੱਚ ਅਕਸਰ ਹੀ ਦੇਖਿਆ ਹੈ, ਜਦੋਂ ਕੋਈ ਸਰਕਾਰ ਇਨਕੁਐਲਿਟੀ ਨੂੰ ਖਤਮ ਕਰਨ ਦੇ ਵਿੱਚ ਜਾਂ ਘਟਾਉਣ ਦੇ ਵਿੱਚ ਜਦੋਂ ਕਾਮਯਾਬ ਨਾ ਹੋ ਪਾਵੇ ਤਾਂ ਇੱਕ ਲੋਕਲ ਪੱਧਰ ਦੇ ਉੱਤੇ ਜਿਹੜੀ ਰੈਜ਼ਿਸਟੈਂਸ ਜਿਹੜੀ ਆ ਉਹ ਦੇਖਣ ਨੂੰ ਮਿਲਦੀ ਹੈ। 90ਵਿਆਂ ਦਾ ਉਹ ਦੌਰ ਇਜਿਪਟ ਦੇ ਅੰਦਰ ਇੱਕ ਅਜਿਹਾ ਸਮਾਂ ਸੀ ਜਦੋਂ ਜੋ ਰੂਰਲ ਏਰੀਆ ਆ ਉੱਥੇ ਲਗਾਤਾਰ ਸਰਕਾਰ ਨੂੰ ਜਿਹੜੀ ਆ ਉਹ ਰੈਜ਼ਿਸਟੈਂਸ ਆ ਰਹੀ ਸੀ। ਉਹ ਕਿਹਨਾਂ ਵੱਲੋਂ ਆ ਰਹੀ ਸੀ? ਉਹ ਇਹਨਾਂ ਛੋਟੇ ਕਿਸਾਨਾਂ ਵੱਲੋਂ ਹੀ ਆ ਰਹੀ ਸੀ। ਉਹ ਸਰਕਾਰ ਨੂੰ ਪਟੀਸ਼ਨਾਂ ਦਿੰਦੇ ਸਨ, ਸ਼ਾਂਤਮਈ ਪ੍ਰੋਟੈਸਟ ਵੀ ਕਰਦੇ ਸਨ ਅਤੇ ਜੋ ਵੀ ਇੱਕ ਡੈਮੋਕ੍ਰੇਸੀ ਦੇ ਅੰਦਰ, ਇੱਕ ਡੈਮੋਕ੍ਰੈਟਿਕ ਪ੍ਰੋਸੈਸ ਦੇ ਥੱਲੇ ਮਹਿਸੂਸ ਕਰ ਸਕਦੇ ਨੇ, ਉਹ ਉਹਨਾਂ ਨੇ ਸਾਰੀਆਂ ਜਿਹੜੇ ਦੇ ਤਰੀਕੇਕਾਰ ਉਹ ਕਰਕੇ ਦੇਖ ਰਹੇ ਸਨ। ਪਰ ਰਿਜ਼ਲਟ ਕੀ ਹੁੰਦਾ ਸੀ ਕਿ ਬਹੁਤ ਵਾਰੀ ਜਿਹੜੀ ਆ ਪੁਲਿਸ ਫੋਰਸ ਦੀ ਤਾਕਤ ਦੇ ਨਾਲ ਇਹਨਾਂ ਪ੍ਰੋਟੈਸਟ ਨੂੰ ਦਬਾਅ ਵੀ ਦਿੱਤਾ ਜਾਂਦਾ ਸੀ ਅਤੇ ਕਈ ਵਾਰ ਜਦੋਂ ਇਸ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਸੀ ਤਾਂ ਪ੍ਰੋਟੈਸਟਰ ਜਿਹੜੇ ਨੇ ਉਹ ਹਿੰਸਾ ਦੇ ਰਾਹ ਵੱਲ ਵੀ ਚੱਲ ਪੈਂਦੇ ਸਨ। ਜੇਕਰ ਅਸੀਂ ਛੋਟੇ ਕਿਸਾਨਾਂ ਦੀ ਮਾੜੇ ਹਾਲਾਤਾਂ ਦਾ ਇੱਕ ਐਨਾਲਿਸਿਸ ਕਰਨਾ ਹੋਵੇ ਇਸ ਪੱਖ ਤੋਂ ਕਿ ਕੀ ਕਾਰਨ ਹੈ ਕਿ ਉਹਨਾਂ ਦੀ ਜਿਹੜੀ ਸਥਿਤੀ ਆ ਉਹ ਇੰਨੀ ਮਾੜੀ ਜਿਹੜੀ ਆ ਉਹ ਹੋ ਰਹੀ ਸੀ, ਤਾਂ ਉਸ ਦੇ ਅੰਦਰ ਜੋ ਨਿਊ ਲਿਬਰਲ ਪਾਲਿਸੀਜ਼ ਅਨਵਰ ਸਦਾਤ ਦੇ ਸਮੇਂ ਇਜਿਪਟ ਦੇ ਅੰਦਰ ਇੰਟਰੋਡਿਊਸ ਕੀਤੀਆਂ ਗਈਆਂ ਸਨ, ਇਹ ਸਭ ਉਹਨਾਂ ਦਾ ਹੀ ਨਤੀਜਾ ਸੀ। 21ਵੀਂ ਸਦੀ ਦੀ ਸ਼ੁਰੂ ਹੋਣ ਤੱਕ ਹੋਸਨੀ ਮੁਬਾਰਕ ਦੀ ਅਗਵਾਈ ਵਾਲੇ ਇਜਿਪਟ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜੀ ਸੀ ਉਹ ਗਰੀਬੀ ਫੈਲ ਚੁੱਕੀ ਸੀ। ਅਸੀਂ ਜਿਸ ਤਰ੍ਹਾਂ ਕਿਸਾਨਾਂ ਦੇ ਕੇਸ ਦੇ ਅੰਦਰ ਦੇਖਿਆ ਹੈ ਕਿ ਉਹ ਰੂਰਲ ਏਰੀਆ ਦੇ ਵਿੱਚ ਕਿਸ ਤਰ੍ਹਾਂ ਜਿਹੜੀ ਆ ਉਹਨਾਂ ਨੂੰ ਆਪਣੀ ਇੱਕ ਜਿਹੜੀ ਸਟਰਗਲ ਆ ਜਿਹੜੀ ਆ ਉਹ ਕਰਨੀ ਪੈ ਰਹੀ ਸੀ। ਇਸੇ ਤਰ੍ਹਾਂ ਦੇ ਹਾਲਾਤ ਕੋਈ ਸ਼ਹਿਰਾਂ ਦੇ ਅੰਦਰ ਵੀ ਸਨ। ਨਿਊ ਲਿਬਰਲ ਪਾਲਿਸੀ ਦੇ ਤਹਿਤ ਇਨਵੈਸਟਮੈਂਟ ਤਾਂ ਹੋ ਰਹੀ ਸੀ, ਪਰ ਇਸ ਦੇ ਨਾਲ ਕੋਈ ਬਹੁਤੇ ਰੁਜ਼ਗਾਰ ਨਹੀਂ ਸੀ ਪੈਦਾ ਹੋ ਰਹੇ ਅਤੇ 40% ਤੋਂ ਜ਼ਿਆਦਾ ਜਿਹੜੇ ਇਜਿਪਟ ਦੇ ਨਾਗਰਿਕ ਸਨ ਉਹਨਾਂ ਨੂੰ ਐਕਸਟ੍ਰੀਮ ਪੋਵਰਟੀ ਦਾ ਜਿਹੜਾ ਸੀ ਉਹ ਸਾਹਮਣਾ ਕਰਨਾ ਪੈ ਰਿਹਾ ਸੀ ਅਤੇ ਸਰਕਾਰ ਨੂੰ ਇਸ ਤਰ੍ਹਾਂ ਦੇ ਵੈਲਫੇਅਰ ਪ੍ਰੋਗਰਾਮ ਚਲਾਉਣੇ ਪੈ ਰਹੇ ਸਨ ਜਿਸ ਦੇ ਨਾਲ ਕਿ ਇਹਨਾਂ ਨੂੰ 2 ਵਕਤ ਦੀ ਜਿਹੜੀ ਰੋਟੀ ਆ ਉਹ ਮਿਲਦੀ ਰਵੇ। ਓਵਰਆਲ ਜਿਹੜੀ ਇਜਿਪਟ ਦੀ ਇਕਨੋਮੀ ਹੈ, ਚਾਹੇ ਰੂਰਲ ਆ ਚਾਹੇ ਅਰਬਨ ਆ, ਉਹਦੇ ਅੰਦਰ ਜ਼ਿਆਦਾਤਰ ਲੋਕਾਂ ਲਈ ਜਿਹੜੀ ਹਾਲਤ ਆ ਉਹ ਕੋਈ ਬਹੁਤੀ ਬਿਹਤਰ ਨਹੀਂ ਸੀ। ਹੋਸਨੀ ਮੁਬਾਰਕ ਦੇ ਥੱਲੇ ਜੇਕਰ ਅਸੀਂ ਇਕਨੋਮਿਕ ਜੋ ਡਿਸਪੈਰਿਟੀ ਜਿਹੜੀ ਕ੍ਰੀਏਟ ਹੋ ਰਹੀ ਹੈ ਇਜਿਪਟ ਦੇ ਅੰਦਰ ਉਸ ਦਾ ਮੁਲਾਂਕਣ ਕਰਨਾ ਹੋਵੇ ਤਾਂ ਅਹਿਮਦ ਐਜ਼ ਨਾਂ ਦੇ ਬਿਜ਼ਨਸਮੈਨ ਦੀ ਉਦਾਹਰਨ ਅਸੀਂ ਦੇਖ ਸਕਦੇ ਹਾਂ।
ਅਹਿਮਦ ਐਜ਼ ਜੋ ਕਿ ਸਟੀਲ ਦਾ ਜਿਹੜੇ ਕੰਮ ਸੀ ਉਹ ਕਰਦਾ ਸੀ ਅਤੇ ਉਸ ਦਾ ਬਹੁਤ ਤੇਜ਼ੀ ਦੇ ਨਾਲ ਜਿਹੜਾ ਆ ਉਹ ਐਜ਼ ਅ ਬਿਜ਼ਨਸਮੈਨ ਜਿਹੜਾ ਆ ਇਜਿਪਟ ਦੇ ਅੰਦਰ ਰਾਈਜ਼ ਹੁੰਦਾ ਆ। ਉਸਨੇ ਕੀਤਾ ਕਿ ਵੀ ਜਿਹੜੀਆਂ ਸਟੇਟ ਓਨਡ ਇੰਟਰਪ੍ਰਾਈਜ਼ਸ ਸਨ ਇਜਿਪਟ ਦੀਆਂ, ਉਹਨਾਂ ਨੂੰ ਬਹੁਤ ਹੀ ਸਸਤੇ ਦਾਮਾਂ ਦੇ ਅੰਦਰ ਜਿਹੜਾ ਆ ਉਹ ਸਰਕਾਰ ਤੋਂ ਜਿਹੜਾ ਆ ਉਹ ਖਰੀਦ ਲਿਆ ਅਤੇ ਬਾਜ਼ਾਰ ਦੇ ਅੰਦਰੋਂ ਤਕਰੀਬਨ ਹੀ ਜਿਹੜੀ ਆ ਹੋਰ ਛੋਟੀਆਂ ਜਿਹੜੀਆਂ ਫਰਮ ਸਨ ਸਟੀਲ ਬਣਾਉਣ ਦੀਆਂ, ਉਹਨਾਂ ਸਾਰਿਆਂ ਨੂੰ ਜਿਹੜਾ ਆ ਉਹ ਖਤਮ ਕਰਕੇ ਆਪਣੀ ਇੱਕ ਪੂਰੀ ਤਰ੍ਹਾਂ ਨਾਲ ਜਿਹੜੀ ਆ ਉਹ ਮੋਨੋਪੋਲੀ ਜਿਹੜੀ ਸੀ ਉਹ ਕਾਇਮ ਕਰ ਲਈ ਸੀ। ਹੋਸਨੀ ਮੁਬਾਰਕ ਦੀ ਸਰਕਾਰ ਦੇ ਨਾਲ ਮਿਲ ਕੇ ਉਹ ਸਟੇਟ ਜਿਹੜੇ ਕੰਟਰੈਕਟ ਸਨ ਉਹ ਲੈਂਦਾ ਸੀ ਅਤੇ ਜਿਹੜਾ ਵੀ ਰਾ ਮਟੀਰੀਅਲ ਅਤੇ ਸਪਲਾਈ ਚੇਨ ਹੈ ਉਸ ਦੇ ਅੰਦਰ ਪੂਰੀ ਤਰ੍ਹਾਂ ਦੇ ਨਾਲ ਉਹ ਕਾਬਿਜ਼ ਹੋ ਜਾਂਦਾ ਹੈ। ਇਸ ਦੇ ਅੰਦਰ ਹੋਸਨੀ ਮੁਬਾਰਕ ਦਾ ਜਿਹੜਾ ਬੇਟਾ ਇੱਕ ਗਮਾਲ ਆ ਉਸ ਦੀ ਬਹੁਤ ਉਹ ਮਦਦ ਲੈਂਦਾ ਹੈ। ਸੋ ਨਿਊ ਲਿਬਰਲ ਇਕਨੋਮੀ ਦੇ ਥੱਲੇ ਜਿਸ ਤਰ੍ਹਾਂ ਇੱਕ ਕ੍ਰੋਨੀ ਕੈਪੀਟਲਿਜ਼ਮ ਜਿਹੜਾ ਪੈਦਾ ਹੁੰਦਾ ਹੈ ਉਸ ਦੀ ਜਿਹੜੀ ਉਦਾਹਰਨ ਹੈ ਉਹ ਸਾਨੂੰ ਇਸ ਕੇਸ ਦੇ ਅੰਦਰ ਸਾਫ਼ ਦੇਖਣ ਨੂੰ ਜਿਹੜੀ ਆ ਉਹ ਮਿਲਦੀ ਹੈ। ਜੇਕਰ ਪੋਲੀਟੀਕਲ ਫੀਲਡ ਦੀ ਵੀ ਗੱਲ ਕਰੀਏ ਤਾਂ ਹੋਸਨੀ ਮੁਬਾਰਕ ਦੇ ਰਾਜ ਦੇ ਅੰਦਰ ਜਿਹੜੀ ਆ ਉਹ ਬੋਲਣ ਦੀ ਬਹੁਤੀ ਇਜਾਜ਼ਤ ਜਿਹੜੀ ਆ ਉਹ ਨਹੀਂ ਸੀ ਦਿੱਤੀ ਜਾਂਦੀ। ਅਨਵਰ ਸਦਾਤ ਦੇ ਕਤਲ ਤੋਂ ਬਾਅਦ ਇਜਿਪਟ ਦੇ ਅੰਦਰ ਜਿਹੜਾ ਆ ਉਹ ਐਮਰਜੈਂਸੀ ਕਾਨੂੰਨ ਜਿਹੜਾ ਸੀ ਉਹ ਲਾ ਦਿੱਤਾ ਗਿਆ ਸੀ ਅਤੇ ਇਹ ਕਾਨੂੰਨ ਪਿਛਲੇ 30 ਸਾਲਾਂ ਤੋਂ ਜਿਹੜਾ ਸੀ ਉਹ ਲਗਾਤਾਰ ਜਿਹੜਾ ਸੀ ਉਹ ਚੱਲਿਆ ਆ ਰਿਹਾ ਸੀ। ਇਸ ਕਾਨੂੰਨ ਦੇ ਤਹਿਤ ਮਿਸਰ ਦੇ ਅੰਦਰ ਕਿਸੇ ਵੀ ਤਰ੍ਹਾਂ ਦਾ ਪੋਲੀਟੀਕਲ ਪ੍ਰੋਟੈਸਟ ਨਹੀਂ ਸੀ ਕੀਤਾ ਜਾ ਸਕਦਾ ਬਿਨਾਂ ਸਰਕਾਰ ਦੀ ਇਜਾਜ਼ਤ ਦੇ। ਸੋ ਇਸ ਕਾਨੂੰਨ ਨੂੰ ਹਥਿਆਰ ਬਣਾ ਕੇ ਜੋ ਪੋਲੀਟੀਕਲ ਰਿਪਰੈਸ਼ਨ ਸੀ ਆਪਣੇ ਪੋਲੀਟੀਕਲ ਓਪੋਨੈਂਟਸ ਦਾ ਉਹ ਹੋਸਨੀ ਮੁਬਾਰਕ ਦੀ ਸਰਕਾਰ ਜਿਹੜਾ ਸੀ ਉਹ ਲਗਾਤਾਰ ਕਰ ਰਹੀ ਸੀ। ਸੋ ਇਸ ਪੋਲੀਟੀਕਲ ਰਿਪਰੈਸ਼ਨ ਦੇ ਥੱਲੇ ਵੱਡੀਆਂ ਜੋ ਮੁਸਲਿਮ ਆਰਗੇਨਾਈਜੇਸ਼ਨ ਸਨ ਜਿਸ ਤਰ੍ਹਾਂ ਮੁਸਲਿਮ ਬ੍ਰਦਰਹੁੱਡ ਸੀ, ਇਹਨਾਂ ਸਾਰਿਆਂ ਨੂੰ ਬਹੁਤ ਸਾਰਾ ਜਿਹੜਾ ਹੈ ਉਹ ਸਟੇਟ ਰਿਪਰੈਸ਼ਨ ਜਿਹੜਾ ਸੀ ਇੱਕ ਸਿਸਟਮੈਟਿਕ ਵੇ ਨਾਲ ਜਿਹੜਾ ਹੋ ਰਿਹਾ ਸੀ ਉਹ ਸਹਿਣਾ ਪਿਆ। ਦੇਸ਼ ਦੇ ਅੰਦਰ ਜਿਹੜੇ ਇਲੈਕਸ਼ਨਸ ਹੁੰਦੇ ਸਨ ਉਹ ਵੀ ਬਹੁਤ ਜਿਹੜੇ ਸੀ ਕਰਪਟ ਕਿਸਮ ਦੇ ਇਲੈਕਸ਼ਨ ਹੁੰਦੇ ਸਨ ਤੇ ਤਕਰੀਬਨ ਹੀ ਬਾਰ-ਬਾਰ ਜਿਹੜਾ ਹੈ ਹੋਸਨੀ ਮੁਬਾਰਕ ਨੂੰ ਬਿਨਾਂ ਕਿਸੇ ਖਾਸ ਓਪੋਜੀਸ਼ਨ ਦੇ ਜਿਹੜਾ ਆ ਉਹ ਚੁਣ ਲਿਆ ਜਾਂਦਾ ਸੀ ਅਤੇ ਇਹ ਗੱਲਾਂ ਜਿਹੜੀਆਂ ਸਨ ਉਹ ਲਗਾਤਾਰ ਜਿਹੜਾ ਆ ਉਹ ਮਿਸਰ ਦੇ ਲੋਕਾਂ ਦੇ ਅੰਦਰ ਜਿਹੜਾ ਸੀ ਉਹ ਗੁੱਸਾ ਪੈਦਾ ਕਰ ਰਹੀਆਂ ਸਨ। ਜੇਕਰ ਗੱਲ ਕਰੀਏ ਪੁਲਿਸ ਬਰੂਟੈਲਿਟੀ ਦੀ ਤਾਂ ਖਲੀਦ ਮੁਹੰਮਦ ਸੈਯਦ ਦਾ ਜੋ ਕੇਸ ਹੈ ਉਹ ਮਤਲਬ ਕਿ ਦਰਸਾਉਂਦਾ ਹੈ ਇੱਕ ਜੋ ਸਟੇਟ ਦੇ ਵੱਲੋਂ ਜੋ ਰਿਪਰੈਸ਼ਨ ਜਿਹੜਾ ਆ ਉਹ ਮਿਸਰ ਦੇ ਅੰਦਰ ਜਿਹੜਾ ਆ ਉਹ ਕੀਤਾ ਜਾਂਦਾ ਸੀ। ਉਸ ਦੀ ਲਾਸ਼ ਦੀਆਂ ਵੀਡੀਓਜ਼ ਤੇ ਫੋਟੋਗ੍ਰਾਫਸ ਜਿਹੜੀਆਂ ਨੇ ਉਹ ਬਹੁਤ ਹੀ ਇੰਟਰਨੈਟ ਦੇ ਉੱਤੇ ਜਿਹੜੀਆਂ ਨੇ ਉਹ ਵਾਇਰਲ ਹੁੰਦੀਆਂ ਹਨ ਅਤੇ ਲੋਕਾਂ ਦੇ ਵਿੱਚ ਹੋਸਨੀ ਮੁਬਾਰਕ ਦੇ ਪ੍ਰਤੀ ਜਿਹੜਾ ਗੁੱਸਾ ਆ ਉਹ 2010 ਆਉਂਦੇ ਤੱਕ ਬਹੁਤ ਵੱਧ ਜਾਂਦਾ ਹੈ। 2011 ਆਉਂਦੇ ਤੱਕ ਮਿਸਰ ਦੇ ਅੰਦਰ ਲੋਕਾਂ ਨੂੰ ਇਹ ਗੱਲ ਆਮ ਹੀ ਹੋ ਚੁੱਕੀ ਸੀ ਕਿ ਹੋਸਨੀ ਮੁਬਾਰਕ ਤੋਂ ਬਾਅਦ ਉਹਨਾਂ ਦਾ ਬੇਟਾ ਗਮਾਲ ਮੁਬਾਰਕ ਹੀ ਜਿਹੜਾ ਆ ਉਹ ਉਹਨਾਂ ਦਾ ਉੱਤਰਾਧਿਕਾਰੀ ਹੋਵੇਗਾ। ਉਹਨਾਂ ਦਾ ਐਨਡੀਪੀ ਜੋ ਪਾਰਟੀ ਆ ਉਸ ਦੇ ਅੰਦਰ ਜਿਹੜਾ ਲਗਾਤਾਰ ਕੱਦ ਸੀ ਉਹ ਵੱਧ ਰਿਹਾ ਸੀ। ਇੱਕ ਤਰ੍ਹਾਂ ਦੇ ਉਹ ਡੀਫੈਕਟੋ ਜਿਹੜੇ ਰੂਲਰ ਹਨ ਉਹ ਬਣਦੇ ਜਾ ਰਹੇ ਸਨ। ਸੋ ਮਿਸਰ ਦੇ ਲੋਕਾਂ ਦੇ ਅੰਦਰ ਇੱਕ ਡਰ ਸੀ ਵੀ ਕਿਤੇ ਜੋ ਸੀਰੀਆ ਦੇ ਅੰਦਰ ਇੱਕ ਹੈਰੀਡੇਟਰੀ ਡਿਕਟੇਟਰਸ਼ਿਪ ਤੁਰੀ ਆ ਰਹੀ ਹੈ ਕਿਤੇ ਉਹ ਹੀ ਡਿਕਟੇਟਰਸ਼ਿਪ ਮਿਸਰ ਦੇ ਅੰਦਰ ਵੀ ਜਿਹੜੀ ਆ ਉਹ ਨਾ ਆ ਜਾਵੇ। ਸੋ 2011 ਸ਼ੁਰੂ ਹੁੰਦੇ ਸਾਰ ਹੀ ਅਰਬ ਸਪ੍ਰਿੰਗ ਹੁੰਦਾ ਹੈ ਜਿਹੜਾ ਕਿ ਟਿਊਨੀਸ਼ੀਆ ਤੋਂ ਸ਼ੁਰੂ ਹੁੰਦਾ ਹੈ ਅਤੇ ਹੋਰ ਅਰਬ ਦੇ ਮੁਲਕਾਂ ਦੇ ਅੰਦਰ ਫੈਲਦਾ ਹੈ। ਸੋ ਇਜਿਪਟ ਦੇ ਅੰਦਰ ਵੀ ਇਹ ਰੈਵੋਲੂਸ਼ਨ ਜਿਹੜਾ ਆ ਉਹ 25 ਜਨਵਰੀ 2011 ਤੋਂ ਜਿਹੜਾ ਆ ਉਹ ਸ਼ੁਰੂ ਹੋ ਜਾਂਦਾ ਆ। ਸੋ 25 ਜਨਵਰੀ 2011 ਨੂੰ ਮਿਸਰ ਦੇ ਅੰਦਰ ਅਲੱਗ-ਅਲੱਗ ਸ਼ਹਿਰਾਂ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੇ ਆ ਉਹ ਸਰਕਾਰ ਦੇ ਖਿਲਾਫ ਜਿਹੜੇ ਨੇ ਉਹ ਪ੍ਰੋਟੈਸਟ ਹੋਣੇ ਜਿਹੜੇ ਆ ਉਹ ਸ਼ੁਰੂ ਹੋ ਜਾਂਦੇ ਹਨ। ਸੋ ਇਹਨਾਂ ਪ੍ਰੋਟੈਸਟ ਦੇ ਅੰਦਰ ਜਿਹੜਾ ਸੋਸ਼ਲ ਮੀਡੀਆ ਦਾ ਰੋਲ ਆ ਜਿਹੜਾ ਉਹ ਬਹੁਤ ਹੀ ਅਹਿਮ ਹੈ। ਫੇਸਬੁੱਕ ਟਵਿੱਟਰ ਦੇ ਉੱਤੇ ਸਰਕਾਰ ਦੇ ਖਿਲਾਫ ਜੋ ਇੱਕ ਰੋਸ ਪੈਦਾ ਹੋ ਰਿਹਾ ਸੀ ਉਹ ਹੌਲੀ-ਹੌਲੀ ਕਰਕੇ ਜ਼ਮੀਨ ਦੇ ਉੱਪਰ ਵੀ ਆ ਜਾਂਦਾ ਹੈ ਅਤੇ ਤਹਿਰੀਰ ਸਕੁਆਇਰ ਜੋ ਕਿ ਕੈਰੋ
ਮਿਸਰ ਦੀ ਰਾਜਧਾਨੀ ਦਾ ਇੱਕ ਇੰਪੋਰਟੈਂਟ ਇੱਕ ਜਗ੍ਹਾ ਆ ਜਿੱਥੇ ਕਿ ਬਹੁਤ ਵੱਡੇ ਮਤਲਬ ਕਿ ਜਿਹੜੇ ਪ੍ਰੋਟੈਸਟ ਆ ਉਹ ਕੀਤੇ ਜਾਂਦੇ ਸਨ। ਸੋ ਉਹ ਇੱਕ ਸਿੰਬਲ ਬਣਦਾ ਹੈ ਇਜਿਪਟ ਦੀ ਰੈਵੋਲੂਸ਼ਨ ਦਾ। ਲੋਕ ਉੱਥੇ ਪੱਕੇ ਤੌਰ ਦੇ ਉੱਤੇ ਆਪਣੇ ਜਿਹੜੇ ਆ ਉਹ ਡੇਰੇ ਲਾ ਲੈਂਦੇ ਨੇ, ਕੈਂਪ ਬਣਾ ਕੇ ਉੱਥੇ ਰਹਿਣ ਲੱਗ ਪੈਂਦੇ ਨੇ। ਇਹਨਾਂ ਕੈਂਪਾਂ ਦੇ ਅੰਦਰ ਪੱਕੇ ਤੌਰ ਦੇ ਜਿਹੜੇ ਉਹ ਸਟੂਡੈਂਟਸ, ਫੀਮੇਲਸ, ਬਿਜ਼ਨਸਮੈਨ, ਮਤਲਬ ਕਿ ਸਮਾਜ ਦਾ ਤਕਰੀਬਨ ਹਰ ਇੱਕ ਵਰਗ ਜਿਹੜਾ ਸੀ ਨਾ ਉਹ ਇਹਨਾਂ ਪ੍ਰੋਟੈਸਟਸ ਦੇ ਅੰਦਰ ਜਿਹੜਾ ਸੀ ਉਹ ਸ਼ਾਮਲ ਸੀ। ਹੁਣ ਸਾਨੂੰ ਅੱਗੇ ਜਾਣ ਤੋਂ ਪਹਿਲਾਂ ਇੱਕ ਅਹਿਮ ਜਿਹੜੀ ਗੱਲ ਆ ਉਹ ਮਿਸਰ ਦੇ ਬਾਰੇ ਜਿਹੜੀ ਆ ਉਹ ਸਮਝਣੀ ਜ਼ਰੂਰੀ ਆ। ਮਿਸਰ ਦੇ ਅੰਦਰ ਜਿਹੜਾ ਮਿਲਟਰੀ ਆ ਉਸ ਦਾ ਰੋਲ ਸ਼ੁਰੂ ਤੋਂ ਹੀ ਜਿਹੜਾ ਆ ਅਸੀਂ ਵੇਖ ਸਕਦੇ ਹਾਂ ਵੀ 1950s ਤੋਂ ਜਿਹੜਾ ਆ ਉਹ ਬਹੁਤ ਹੀ ਜ਼ਿਆਦਾ ਅਹਿਮ ਰਿਹਾ ਹੈ ਤੇ ਹੋਸਨੀ ਮੁਬਾਰਕ ਦੀ ਸੱਤਾ ਨੇ ਵੀ ਇਸ ਦਾ ਪੂਰਾ ਖਿਆਲ ਰੱਖਿਆ ਸੀ। ਹੋਸਨੀ ਮੁਬਾਰਕ ਖੁਦ 에ਅਰ ਫੋਰਸ ਦੇ ਵਿੱਚੋਂ ਜਿਹੜਾ ਸੀ ਉਹ ਰਿਟਾਇਰਡ ਹੋਇਆ ਸੀ ਅਤੇ ਉਹ ਆਰਮੀ ਦੇ ਨਾਲ ਇੱਕ ਗਠਬੰਧਨ ਜਿਹੜਾ ਆ ਉਹ ਬਣਾ ਕੇ ਚੱਲਦਾ ਸੀ। ਸੋ ਹੋਸਨੀ ਮੁਬਾਰਕ ਮਿਲਟਰੀ ਨੂੰ ਬਹੁਤ ਸਾਰੀਆਂ ਜਿਹੜੀਆਂ ਰਿਆਇਤਾਂ ਸੀ ਉਹ ਦੇਦਾ ਸੀ ਅਤੇ ਬਦਲੇ ਦੇ ਵਿੱਚ ਜਿਹੜੀ ਮਿਲਟਰੀ ਆ ਉਸ ਦੇ ਪ੍ਰਸ਼ਾਸਨ ਨੂੰ ਜਿਹੜਾ ਆ ਉਹ ਸਪੋਰਟ ਕਰਦੀ ਸੀ। ਇਜਿਪਟ ਦੀ ਆਰਮੀ ਜਿਹੜੀ ਆ ਉਹ ਐਗਰੀਕਲਚਰ ਤੋਂ ਲੈ ਕੇ ਮੈਨੂਫੈਕਚਰਿੰਗ ਤੱਕ ਬਹੁਤ ਸਾਰੇ ਜਿਹੜੇ ਆਰਥਿਕ ਅਦਾਰੇ ਸਨ ਉਹਨਾਂ ਦੀਆਂ ਜਿਹੜੀਆਂ ਗਤੀਵਿਧੀਆਂ ਨੂੰ ਦੇਖਦੀ ਸੀ ਅਤੇ ਕਾਫੀ ਵੱਡੇ ਪੱਧਰ ਦੇ ਉੱਤੇ ਜਿਹੜੇ ਆਰਮੀ ਦੇ ਅਫਸਰ ਸਨ ਉਹਨਾਂ ਨੂੰ ਫਾਈਨੈਂਸ਼ੀਅਲੀ ਜਿਹੜਾ ਆ ਉਹ ਫਾਇਦਾ ਹੁੰਦਾ ਸੀ। ਸੋ ਜਿਹੜੀ ਹੋਸਨੀ ਮੁਬਾਰਕ ਦਾ ਇੱਕ ਤਰ੍ਹਾਂ ਦੀ ਜਿਹੜੀ ਤਾਨਾਸ਼ਾਹੀ ਤੁਰੀ ਆ ਰਹੀ ਸੀ ਉਸ ਨੂੰ ਪੂਰੀ ਤਰ੍ਹਾਂ ਨਾਲ ਜਿਹੜੀ ਮਿਲਟਰੀ ਦੀ ਸਪੋਰਟ ਜਿਹੜੀ ਉਹ ਹਾਸਲ ਸੀ। ਸੋ ਪ੍ਰੋਟੈਸਟਾਂ ਦੇ ਸ਼ੁਰੂਆਤ ਵਿੱਚ ਵੀ ਜਿਹੜੀ ਮਿਲਟਰੀ ਸੀ ਉਸ ਨੇ ਜਿਹੜਾ ਆ ਪਨੀਸ਼ੀਆ ਦੇ ਵਾਂਗੂ ਹੀ ਜਿਹੜਾ ਆ ਉਹ ਨਿਊਟਰਲ ਰਹਿਣਾ ਜਿਹੜਾ ਸ਼ੁਰੂ ਦੇ ਵਿੱਚ ਉਸ ਆਪਸ਼ਨ ਨੂੰ ਜਿਹੜਾ ਆ ਸੀ ਉਹ ਚੁਣਿਆ। ਸੋ ਮਿਲਟਰੀ ਨੇ ਇਹਨਾਂ ਪ੍ਰੋਟੈਸਟਾਂ ਦੇ ਪ੍ਰਤੀ ਨਾ ਸ਼ੁਰੂ ਦੇ ਵਿੱਚ ਵਿਰੋਧਤਾ ਕੀਤੀ ਨਾ ਹੀ ਹਮਾਇਤ ਕੀਤੀ। ਪ੍ਰੋਟੈਸਟਰਸ ਦੀ ਜਿਹੜੀ ਮੁੱਖ ਮੰਗ ਉਹ ਇਹ ਸੀ ਕਿ ਪ੍ਰੈਜ਼ੀਡੈਂਟ ਹੋਸਨੀ ਮੁਬਾਰਕ ਇਮੀਡੀਏਟਲੀ ਜਿਹੜਾ ਆ ਉਹ ਆਪਣੇ ਕੋਡੇ ਤੋਂ ਅਸਤੀਫਾ ਦੇਣ, ਪੁਲਿਸ ਬ੍ਰੂਟੈਲਿਟੀ ਜਿਹੜੀ ਆ ਉਸ ਨੂੰ ਖਤਮ ਕੀਤਾ ਜਾਵੇ, ਦੇਸ਼ ਦੇ ਅੰਦਰੋਂ ਜਿਹੜੀ ਕਰਪਸ਼ਨ ਵਧੀ ਆ ਉਸ ਨੂੰ ਠੱਲ ਪਾਈ ਜਾਵੇ ਅਤੇ ਖਲੀਦ ਸਈਦ ਦੇ ਕਾਤਲਾਂ ਨੂੰ ਜਿਹੜੀ ਆ ਉਹ ਸਜ਼ਾ ਦਿੱਤੀ ਜਾਵੇ। ਨਾਲ ਦੀ ਨਾਲ ਲੋਕ ਫਰੀडम ਆਫ ਸਪੀਚ, ਡੈਮੋਕ੍ਰੈਟਿਕ ਰਾਈਟਸ ਇਸ ਤਰ੍ਹਾਂ ਦੀ ਜਿਹੜੀ ਸੀ ਉਹ ਮੰਗ ਕਰ ਰਹੇ ਸਨ। ਪ੍ਰੈਜ਼ੀਡੈਂਟ ਹੋਸਨੀ ਮੁਬਾਰਕ ਨੇ ਇਹਨਾਂ ਪ੍ਰੋਟੈਸਟ ਨੂੰ ਜਿਹੜਾ ਦਬਾਉਣਾ ਜਿਹੜਾ ਆ ਉਹ ਜਿਸ ਤਰ੍ਹਾਂ ਕਾਮ ਇੱਕ ਡਿਕਟੇਟਰ ਜਾਂ ਇੱਕ ਤਾਨਾਸ਼ਾਹੀ ਸਰਕਾਰਾਂ ਕਰਦੀਆਂ ਹਨ ਉਸੇ ਤਰ੍ਹਾਂ ਇਹਨਾਂ ਪ੍ਰੋਟੈਸਟਸ ਨੂੰ ਜਿਹੜਾ ਆ ਉਹ ਸ਼ੁਰੂ ਦੇ 5-6 ਦਿਨ ਜਿਹੜਾ ਉਹਨਾਂ ਨੇ ਡੀਲ ਕੀਤਾ ਅਤੇ ਤਕਰੀਬਨ 1 ਫਰਵਰੀ ਤੋਂ ਬਾਅਦ ਉਹਨਾਂ ਦੇ ਉੱਪਰ ਜਿਹੜਾ ਇਹ ਪ੍ਰੈਸ਼ਰ ਜਿਹੜਾ ਸੀ ਨਾ ਪ੍ਰੋਟੈਸਟਰਸ ਦਾ ਉਹ ਵਧਣ ਲੱਗ ਪਿਆ ਤੇ ਉਹਨਾਂ ਨੇ ਸਭ ਤੋਂ ਪਹਿਲਾਂ ਤਾਂ ਇਹਨਾਂ ਪ੍ਰੋਟੈਸਟਰਸ ਨੂੰ ਜਿਹੜਾ ਸੈਟੀਸਫਾਈਡ ਕਰਨ ਦੇ ਲਈ ਆਪਣੀ ਜਿਹੜੀ ਕੈਬਨਿਟ ਸੀ ਉਸ ਨੂੰ ਡਿਸਮਿਸ ਕਰ ਦਿੱਤਾ। ਸੋ ਉਹਨਾਂ ਨੇ ਆਪਣੀ ਰਜੀਮ ਵਿੱਚ ਪਹਿਲੀ ਵਾਰ ਵਾਈਸ ਪ੍ਰੈਜ਼ੀਡੈਂਟ ਦਾ ਅਹੁਦਾ ਜਿਹੜਾ ਉਮਰ ਸੁਲੇਮਾਨ ਨੂੰ ਦਿੱਤਾ। ਫਿਰ ਉਹਨਾਂ ਨੇ ਥੋੜੇ ਦਿਨਾਂ ਬਾਅਦ ਇਹ ਅਨਾਉਂਸਮੈਂਟ ਵੀ ਕਰ ਦਿੱਤੀ ਕਿ ਉਹ ਅਗਲੀ ਵਾਰ ਜਿਹੜਾ ਆ ਉਹ ਇਲੈਕਸ਼ਨਸ ਨਹੀਂ ਲੜਨਗੇ ਅਤੇ ਉਹ ਦੂਸਰੇ ਕੈਂਡੀਡੇਟਸ ਨੂੰ ਜਿਹੜਾ ਆ ਉਹ ਮੌਕਾ ਦੇਣਗੇ। ਇੰਟਰਨੈਸ਼ਨਲੀ ਵੀ ਜਿਹੜਾ ਆ ਹੋਸਨੀ ਮੁਬਾਰਕ ਦੇ ਉੱਪਰ ਜਿਹੜਾ ਆ ਉਹ ਪ੍ਰੈਸ਼ਰ ਵੱਧ ਰਿਹਾ ਸੀ, ਸਪੈਸ਼ਲੀ ਯੂਐਸਏ ਗਵਰਨਮੈਂਟ ਦੇ ਵੱਲੋਂ। ਪ੍ਰੈਜ਼ੀਡੈਂਟ ਬਰਾਕ ਓਬਾਮਾ ਜਿਹੜੀ ਕਿ ਸ਼ੁਰੂ ਦੇ ਵਿੱਚ ਜਿਹੜਾ ਬਹੁਤਾ ਕੋਈ ਇਹ ਨਹੀਂ ਸੀ ਚਾਹੁੰਦੇ ਵੀ ਹੋਸਨੀ ਮੁਬਾਰਕ ਨੂੰ ਜਿਹੜਾ ਆ ਉਹਨਾਂ ਦੇ ਅਹੁਦੇ ਤੋਂ ਹਟਾਇਆ ਜਾਵੇ ਕਿਉਂਕਿ ਇਜਿਪਟ ਉਹਨਾਂ ਦਾ ਅਰਬ ਦੇ ਮੁਲਕਾਂ ਦੇ ਅੰਦਰ ਇੱਕ ਇੰਪੋਰਟੈਂਟ ਅਲਾਈ ਸੀ ਅਤੇ ਉਹ ਨਹੀਂ ਸੀ ਚਾਹੁੰਦੇ ਵੀ ਉੱਥੇ ਕਿਸੇ ਤਰ੍ਹਾਂ ਦੀ ਜਿਹੜੀ ਆ ਉਹ ਸੱਤਾ ਤਬਦੀਲੀ ਹੋਵੇ ਜਿਹਦੇ ਨਾਲ ਕਿ ਜਿਹੜੇ ਯੂਐਸਏ ਨੂੰ ਆਪਣੇ ਜਿਹੜੇ ਰਿਲੇਸ਼ਨਸ ਆ ਦੁਬਾਰਾ ਜਿਹੜੇ ਆ ਉਹ ਵੇਖਣੇ ਪੈਣ। ਪਰ ਜਦੋਂ ਉਹਨਾਂ ਨੇ ਦੇਖਿਆ ਕਿ ਮਤਲਬ ਕਿ ਜਿਹੜੇ ਲੋਕ ਨੇ ਇਜਿਪਟ ਦੇ ਜਿਹੜੇ ਨੇ ਉਹ ਇਸ ਵਾਰ ਜਿਹੜਾ ਬਦਲਾਅ ਕਰਨ ਦੇ ਪੂਰੀ ਤਰ੍ਹਾਂ ਲੜਨ ਲਈ ਤਿਆਰ ਨੇ ਬਦਲਾਅ ਦੇ ਲਈ, ਸੋ ਉਹਨਾਂ ਨੇ ਆਪਣਾ ਫਿਰ ਸਟਾਂਸ ਬਦਲਿਆ ਅਤੇ ਯੂਐਸਏ ਗਵਰਨਮੈਂਟ ਨੇ ਵੀ ਪ੍ਰੈਜ਼ੀਡੈਂਟ ਹੋਸਨੀ ਮੁਬਾਰਕ ਨੂੰ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਉਹ ਆਪਣੇ ਅਹੁਦੇ ਤੋਂ ਜਿਹੜਾ ਆ ਉਹ ਸਟੈਪ ਡਾਊਨ ਜਿਹੜਾ ਆ ਕਰ ਦੇਣ। ਸੋ ਇਸ ਤਰ੍ਹਾਂ ਜਿਹੜੀ ਸੀ ਇਜਿਪਟ ਦੀ ਜਿਹੜੀ ਇੰਟਰਨੈਸ਼ਨਲੀ ਵੀ ਜਿਹੜੀ ਰੈਪੂਟੇਸ਼ਨ ਸੀ ਉਹ ਵੀ ਡਾਊਨ ਜਾ ਰਹੀ ਸੀ। ਸੋ 11 ਫਰਵਰੀ 2011 ਨੂੰ ਪ੍ਰੈਜ਼ੀਡੈਂਟ ਹੋਸਨੀ ਮੁਬਾਰਕ ਆਖਰੀਕਾਰ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੰਦੇ ਹਨ ਅਤੇ
ਸੁਪਰੀਮ ਕਾਉਂਸਲ ਆਫ ਆਰਮਡ ਫੋਰਸਸ ਜੋ ਹੈ ਉਹ ਮੁਲਕ ਦਾ ਕੰਮਕਾਰ ਜਿਹੜਾ ਆ ਵਕਤੀ ਤੌਰ ਤੇ ਸੰਭਾਲਦੀ ਹੈ। ਇਸ ਤਰ੍ਹਾਂ ਜਿਹੜੀ ਮਿਲਟਰੀ ਆ ਉਹ ਮਿਸਰ ਦਾ ਜੋ ਸਿਸਟਮ ਹੈ ਉਸ ਨੂੰ ਸਿੱਧੇ ਰੂਪ ਦੇ ਵਿੱਚ ਜਿਹੜਾ ਆ ਉਹ ਟੇਕ ਓਵਰ ਕਰ ਲੈਂਦੀ ਹੈ। ਪ੍ਰੈਜ਼ੀਡੈਂਟ ਹੋਸਨੀ ਮੁਬਾਰਕ ਦੇ ਦੁਆਰਾ ਅਸਤੀਫਾ ਦੇਣ ਤੋਂ ਬਾਅਦ ਸੁਪਰੀਮ ਕਾਉਂਸਲ ਆਫ ਆਰਮਡ ਫੋਰਸਸ ਨੇ ਮਿਸਰ ਦਾ ਜਿਹੜਾ ਸੀ ਪ੍ਰਸ਼ਾਸਨ ਨੂੰ ਆਪਣੇ ਹੱਥਾਂ ਦੇ ਅੰਦਰ ਲੈ ਲਿਆ ਅਤੇ ਇਸ ਦੇ ਪ੍ਰਤੀ ਜੋ ਰਿਐਕਸ਼ਨ ਸਨ ਪਬਲਿਕ ਦੇ ਅੰਦਰ ਉਹ ਵੀ ਕਾਫੀ ਮਿਕਸ ਕਿਸਮ ਦੇ ਸਨ। ਪ੍ਰੋਟੈਸਟਰ ਨੂੰ ਇੱਕ ਗੱਲ ਦੀ ਖੁਸ਼ੀ ਤਾਂ ਸੀ ਵੀ ਲੰਮੇ ਸਮੇਂ ਤੋਂ ਚੱਲਿਆ ਆ ਰਿਹਾ ਹੋਸਨੀ ਮੁਬਾਰਕ ਦਾ ਜਿਹੜਾ ਆਜ਼ਾਦ ਸੀ ਉਹ ਤਾਂ ਖਤਮ ਹੋ ਗਿਆ, ਪਰ ਨਾਲ ਦੀ ਨਾਲ ਹੀ ਜਿਹੜੀ ਸੁਪਰੀਮ ਕਾਉਂਸਲ ਨੇ ਪ੍ਰਸ਼ਾਸਨ ਹੱਥਾਂ ਵਿੱਚ ਸਾਂਭਿਆ ਆ ਉਹ ਸਿੱਧਾ ਹੀ ਆਰਮੀ ਦੇ ਹੱਥਾਂ ਦੇ ਅੰਦਰ ਸੀ। USA ਨੇ ਵੀ ਜਿਹੜਾ ਆ ਉਹ ਸੁਪਰੀਮ ਕਾਉਂਸਲ ਨੂੰ ਜਿਹੜਾ ਆ ਉਹ ਆਪਣੀ ਜਿਹੜੀ ਆ ਸਪੋਰਟ ਜਿਹੜੀ ਆ ਉਹ ਦਿੱਤੀ, ਕਿਉਂਕਿ USA ਦੇ ਜਿਹੜੇ ਇੰਟਰਸਟ ਸਨ ਮਿਸਰ ਦੇ ਅੰਦਰ ਉਹ ਬਹੁਤ ਹੀ ਜ਼ਿਆਦਾ ਜਿਹੜੇ ਸਟ੍ਰੈਟੇਜਿਕ ਕਿਸਮ ਦੇ ਸਨ। USA ਚਾਹੁੰਦਾ ਸੀ ਵੀ ਜਿਹੜਾ ਕੈਂਪ ਡੇਵਿਡ ਅਕੋਰਡ ਜਿਹੜਾ 1970s ਦੇ ਅੰਦਰ ਜਿਹੜਾ ਮਿਸਰ ਦਾ ਤੇ ਇਜ਼ਰਾਈਲ ਦਾ ਹੋਇਆ ਸੀ ਉਹ ਬਣਿਆ ਰਵੇ। ਇਹ ਨਾ ਹੋਵੇ ਕਿ ਉੱਥੇ ਅਜਿਹੇ ਕੋਈ ਇਸਲਾਮਿਕ ਗਰੁੱਪ ਸੱਤਾ ਦੇ ਅੰਦਰ ਆ ਜਾਵੇ ਜਿਹੜਾ ਕਿ ਇਸ ਅਕੋਰਡ ਤੋਂ ਜਿਹੜਾ ਆ ਉਹ ਪਿੱਛੇ ਹਟ ਜਾਵੇ। ਇਸ ਲਈ USA ਦੀ ਸਰਕਾਰ ਨੇ ਜਿਹੜਾ ਆ ਇਹ ਆਰਮੀ ਦਾ ਜਿਹੜਾ ਟੇਕ ਓਵਰ ਸੀ ਇਸ ਨੂੰ ਜਿਹੜੀ ਆ ਆਪਣੀ ਪੂਰੀ ਤਰ੍ਹਾਂ ਸਪੋਰਟ ਕੀਤੀ ਅਤੇ ਕਿਸ ਦੀ ਉਦਾਹਰਨ ਇਹ ਹੈ ਕਿ ਜਿਹੜਾ ਓਬਾਮਾ ਪ੍ਰਸ਼ਾਸਨ ਆ ਉਹਨੇ ਤਕਰੀਬਨ 1.3 ਬਿਲੀਅਨ ਡਾਲਰਸ ਜਿਹੜੇ ਸੀ ਉਹ ਮਦਦ ਜਿਹੜੀ ਸੀ ਉਹ ਇੱਕ ਪੈਕੇਜ ਜਿਹੜਾ ਸੀ ਉਹ ਸੁਪਰੀਮ ਕਾਉਂਸਲ ਆਫ ਆਰਮਡ ਫੋਰਸਸ ਨੂੰ ਦਿੱਤਾ। ਜਿਹੜੀ ਸੁਪਰੀਮ ਕਾਉਂਸਲ ਸੀ ਉਹ ਜਿਹੜਾ ਇੱਕ ਟ੍ਰਾਂਜੀਸ਼ਨ ਸੀ ਜਿਹੜੀ ਡੈਮੋਕ੍ਰੇਸੀ ਦੇ ਵੱਲ ਜਿਹੜੀ ਮਿਸਰ ਦੀ ਉਸ ਦੇ ਵਿੱਚ ਇਹ ਇੱਕ ਤਰ੍ਹਾਂ ਦੀ ਰੁਕਾਵਟ ਬਣ ਕੇ ਖੜ ਗਈ ਸੀ। ਸੁਪਰੀਮ ਕਾਉਂਸਲ ਵੀ ਨਹੀਂ ਸੀ ਚਾਹੁੰਦੀ ਵੀ ਜਿਹੜੀ ਇੱਕ ਗ੍ਰਿਪ ਆ ਆਰਮੀ ਦੀ ਮਿਸਰ ਦੇ ਉੱਪਰੋਂ ਉਹ ਕਿਸੇ ਪੱਖ ਤੋਂ ਵੀ ਜਿਹੜੀ ਆ ਉਹ ਕਮਜ਼ੋਰ ਹੋਵੇ। ਸੋ ਮਤਲਬ ਕਿ ਮਿਸਰ ਦੇ ਲੋਕਾਂ ਲਈ ਜਿੱਥੇ ਇੱਕ ਖੁਸ਼ੀ ਵੀ ਸੀ ਉੱਥੇ ਅਗਲੇ ਹੀ ਸਮੇਂ ਜਿਹੜੀ ਆ ਇੱਕ ਨਿਰਾਸ਼ਾ ਵੀ ਖੜੀ ਹੋਈ ਸੀ। ਜਿਹੜਾ ਸੁਪਰੀਮ ਕਾਉਂਸਲ ਸੀ ਉਹਨੇ ਜਿਹੜੇ ਲਗਾਤਾਰ ਜਿਹੜੇ ਚੱਲ ਰਹੇ ਪ੍ਰੋਟੈਸਟ ਸਨ ਉਹਨਾਂ ਦੇ ਉੱਪਰ ਜਿਹੜਾ ਪੂਰਾ ਸਖਤੀ ਨਾਲ ਜਿਹੜਾ ਆ ਉਹ ਆਪਣਾ ਜਿਹੜਾ ਰਵੱਈਆ ਜਿਹੜਾ ਸੀ ਉਹ ਅਖਤਿਆਰ ਕੀਤਾ। ਦੂਸਰੇ ਪਾਸੇ USA ਨੇ ਸੁਪਰੀਮ ਕਾਉਂਸਲ ਨਾਲ ਤਾਂ ਆਪਣੇ ਜਿਹੜੇ ਰਿਸ਼ਤੇ ਆ ਉਹ ਤਾਂ ਬਿਹਤਰ ਕੀਤੇ ਸਨ, ਨਾਲ ਦੀ ਨਾਲ ਹੀ ਬੈਕਡੋਰ ਚੈਨਲ ਤੋਂ ਜਿਹੜਾ ਮੁਸਲਿਮ ਬ੍ਰਦਰਹੁੱਡ ਜਿਹੜੀ ਕਿ ਇੱਕ ਇਸਲਾਮਿਕ ਗਰੁੱਪ ਸੀ ਉਸ ਦੇ ਨਾਲ ਵੀ ਅੰਦਰ ਖਾਤੇ ਜਿਹੜਾ ਆ ਉਹ ਡਾਇਲੋਗ ਜਿਹੜਾ ਆ ਉਹ ਜਾਰੀ ਰੱਖਿਆ, ਕਿਉਂਕਿ USA ਦੀ ਇਹ ਪੂਰੀ ਕੋਸ਼ਿਸ਼ ਸੀ ਕਿ ਚਾਹੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਉੱਥੇ ਸਰਕਾਰ ਹੋਵੇ ਪਰ ਜਿਹੜੇ USA ਦੇ ਹਿੱਤ ਨੇ ਤੇ USA ਦੇ ਰਾਹੀਂ ਤੇ ਇਜ਼ਰਾਈਲ ਦੇ ਹਿੱਤ ਆ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਆ ਉਹ ਸੱਟ ਨਾ ਵੱਜੇ। ਸੋ ਆਖਰਕਾਰ ਲਗਾਤਾਰ ਬਣ ਰਹੇ ਪ੍ਰੈਸ਼ਰ ਤੇ ਕਰਕੇ ਸੁਪਰੀਮ ਕਾਉਂਸਲ 2012 ਦੇ ਅੰਤ ਤੱਕ ਆਉਂਦੇ ਇਲੈਕਸ਼ਨ ਕਰਾਉਣ ਦੇ ਲਈ ਰਾਜ਼ੀ ਹੋ ਜਾਂਦੀ ਹੈ ਅਤੇ ਮੁਸਲਿਮ ਬ੍ਰਦਰਹੁੱਡ ਇਹਨਾਂ ਇਲੈਕਸ਼ਨਸ ਦੇ ਵਿੱਚ ਜਿਹੜਾ ਆ ਉਹ ਜੇਤੂ ਹੋ ਕੇ ਨਿਕਲਦਾ ਹੈ ਅਤੇ ਮੁਹੰਮਦ ਮੋਰਸੀ ਜਿਹੜੇ ਨੇ ਦੇਸ਼ ਦੇ ਜਿਹੜੇ ਆ ਉਹ ਨਵੇਂ ਪ੍ਰੈਜ਼ੀਡੈਂਟ ਬਣਦੇ ਹਨ। ਦੋਸਤੋ ਮੁਸਲਿਮ ਬ੍ਰਦਰਹੁੱਡ ਦੀ ਸਥਾਪਨਾ 1928 ਦੇ ਅੰਦਰ ਅਬੁਲ ਹਸਨ ਬੰਨਾ ਦੇ ਦੁਆਰਾ ਕੀਤੀ ਗਈ ਸੀ ਅਤੇ ਇਹ ਆਰਗੇਨਾਈਜੇਸ਼ਨ ਸ਼ੁਰੂ ਦੇ ਵਿੱਚ ਚੈਰਿਟੀ ਦਾ ਕੰਮ ਸਿੱਖਿਆ ਦੇ ਖੇਤਰ 'ਚ ਕੰਮ ਕਰਦੀ ਸੀ, ਪਰ 1950s ਦੇ ਅੰਦਰ ਇਸ ਨੇ ਜਿਹੜਾ ਆ ਉਹ ਪੋਲੀਟੀਕਲ ਖੇਤਰ ਦੇ ਅੰਦਰ ਵੀ ਜਿਹੜੀਆਂ ਆਪਣੀਆਂ ਗਤੀਵਿਧੀਆਂ ਜਿਹੜੀਆਂ ਉਹ ਸ਼ੁਰੂ ਕਰ ਦਿੱਤੀਆਂ ਅਤੇ 70s ਆਉਂਦੇ ਤੱਕ ਇਹ ਪੂਰੀ ਤਰ੍ਹਾਂ ਜਿਹੜਾ ਇੱਕ ਰੈਡੀਕਲ ਇਸਲਾਮ ਦੀ ਜੋ ਆਈਡੀਆਜ਼ ਨੇ ਉਸ ਤੇ ਉੱਤੇ ਜਿਹੜਾ ਸੀ ਇਹ ਕੰਮ ਕਰ ਰਹੀ ਸੀ ਇਹ ਜਥੇਬੰਦੀ ਅਤੇ ਸੈਯਦ ਕੁਤਬ ਜਿਹੜੇ ਨੇ ਉਹ ਇਸ ਦੇ ਵੱਡੇ ਇੱਕ ਆਈਡੀਓਲੋਗ ਦੇ ਰੂਪ ਦੇ ਵਿੱਚ ਸਾਹਮਣੇ ਆਉਂਦੇ ਹਨ ਅਤੇ 80s ਦੇ ਅੰਦਰ ਅਨਵਰ ਸਦਾਤ ਦੀ ਮੌਤ ਦੇ ਮਗਰ ਵੀ ਜਿਹੜਾ ਆ ਉਹ ਮੁਸਲਿਮ ਬ੍ਰਦਰਹੁੱਡ ਨੂੰ ਜਿਹੜਾ ਆ ਉਹ ਸਮਝਿਆ ਜਾਂਦਾ ਸੀ। ਇਸ ਕਰਕੇ ਜਿਹੜਾ ਹੋਸਨੀ ਮੁਬਾਰਕ ਦਾ ਪੂਰਾ ਦੌਰ ਆ ਉਸ ਦੇ ਅੰਦਰ ਜਿਹੜਾ ਆ ਮੁਸਲਿਮ ਬ੍ਰਦਰਹੁੱਡ ਦੇ ਉੱਪਰ ਕਾਫੀ ਜਿਹੜਾ ਆ ਉਹ ਹਕੂਮਤ ਦਾ ਜਿਹੜਾ ਆ ਉਹ ਰਿਪਰੈਸ਼ਨ ਹੁੰਦਾ ਹੈ ਅਤੇ 90s ਤੋਂ ਬਾਅਦ ਫਿਰ ਇਹ ਆਰਗੇਨਾਈਜੇਸ਼ਨ ਇੱਕ ਵਾਰ ਫਿਰ ਤੋਂ ਆਪਣੇ ਜਿਹੜੀਆਂ ਨੀਤੀਆਂ ਦੇ ਅੰਦਰ ਬਦਲਾਅ ਲੈ ਕੇ ਆਉਂਦੀ ਹੈ ਅਤੇ ਉਹ ਫਿਰ ਮਤਲਬ ਕਿ ਵਾਇਲੈਂਸ ਦਾ ਰਾਹ ਜਿਹੜਾ ਛੱਡ ਕੇ ਜਿਹੜਾ ਇੱਕ ਪੋਲੀਟੀਕਲ ਐਕਟਿਵਿਜ਼ਮ ਆ ਉਸ ਦੇ ਉੱਪਰ ਜਿਹੜਾ ਹੈ ਆਪਣੇ ਜਿਹੜਾ ਧਿਆਨ ਜਿਹੜਾ ਹੈ ਉਹ ਕੇਂਦਰਿਤ ਕਰਦੀ ਹੈ ਅਤੇ
ਰੈਵੋਲੂਸ਼ਨ ਦੇ ਵਿੱਚ ਵੀ ਜਿਹੜਾ ਆ ਉਹ ਮੁਸਲਿਮ ਬ੍ਰਦਰਹੁੱਡ ਨੇ ਜਿਹੜਾ ਆ ਇੱਕ ਅਹਿਮ ਰੋਲ ਅਦਾ ਕੀਤਾ। ਇਲੈਕਸ਼ਨਸ ਦੇ ਦੌਰਾਨ ਵੀ ਜਿਹੜਾ ਆ ਮੁਸਲਿਮ ਬ੍ਰਦਰਹੁੱਡ ਨੇ ਇਹ ਗੱਲ ਬਿਲਕੁਲ ਕਲੀਅਰ ਕੀਤੀ ਸੀ ਕਿ ਉਹ ਜਿਹੜੀਆਂ ਇਸਲਾਮਿਕ ਵੈਲਿਊਜ਼ ਨੂੰ ਜਿਹੜਾ ਆ ਉਹ ਲਾਗੂ ਕਰਨਾ ਚਾਹੁੰਦੇ ਹਨ, ਬਟ ਵਿਦਨ ਜਿਹੜਾ ਆ ਇੱਕ ਡੈਮੋਕ੍ਰੈਟਿਕ ਫਰੇਮਵਰਕ ਦੇ ਅੰਦਰ ਰਹਿ ਕੇ ਹੀ ਕਰਨਾ ਚਾਹੁੰਦੇ ਹਨ। ਸੋ ਉਹਨਾਂ ਨੇ ਜਿਹੜਾ ਮਿਲੀਟੈਂਸੀ ਦਾ ਰਾਹ ਜਿਹੜਾ ਸੀ ਉਹ 80s ਦਾ ਹੀ ਜਿਹੜਾ ਆ ਤਕਰੀਬਨ ਜਿਹੜਾ ਉਹ ਛੱਡ ਦਿੱਤਾ ਸੀ। ਮੁਹੰਮਦ ਮੋਰਸੀ ਨੇ ਪ੍ਰੈਜ਼ੀਡੈਂਟ ਬਣਦੇ ਸਾਰ ਹੀ ਨਵਾਂ ਸੰਵਿਧਾਨ ਬਣਾਉਣ ਦੀ ਜਿਹੜੀ ਕਵਾਇਦ ਆ ਉਹਨੂੰ ਸ਼ੁਰੂ ਕਰ ਦਿੱਤਾ ਅਤੇ ਦਸੰਬਰ 2012 ਆਉਂਦੇ ਤੱਕ ਜਿਹੜਾ ਸੀ ਉਹ ਨਵਾਂ ਸੰਵਿਧਾਨ ਬਣ ਕੇ ਤਿਆਰ ਹੋ ਜਾਂਦਾ ਹੈ ਅਤੇ ਉਸ ਨੂੰ ਮਤਲਬ ਕਿ 33% ਜਿਹੜਾ ਟਰਨ ਆਊਟ ਹੁੰਦਾ ਹੈ ਰੈਫਰੈਂਡਮ ਦੇ ਵਿੱਚ, ਉਹ ਉਸ ਸੰਵਿਧਾਨ ਨੂੰ ਮਾਨਤਾ ਦੇ ਦਿੰਦਾ ਹੈ। ਇਸ ਨਵੇਂ ਬਣੇ ਸੰਵਿਧਾਨ ਦੇ ਤਹਿਤ ਜੋ ਇਸਲਾਮਿਕ ਜੋ ਸ਼ਰੀਆ ਆ ਉਸ ਨੂੰ ਬਹੁਤ ਅਹਿਮੀਅਤ ਦਿੱਤੀ ਗਈ ਸੀ ਅਤੇ ਜੋ ਮੁਸਲਿਮ ਸਕੋਲਰਸ ਸਨ ਉਹਨਾਂ ਨੂੰ ਜਿਹੜਾ ਆ ਇਸ ਨਵੇਂ ਸੰਵਿਧਾਨ ਦੀ ਜਿਹੜੀ ਆ ਉਹ ਇੰਟਰਪ੍ਰੀਟੇਸ਼ਨ ਕਰਨ ਦੇ ਲਈ ਅਹਿਮ ਰੋਲ ਦਿੱਤਾ ਗਿਆ ਸੀ। ਸੋ ਇਹ ਜਿਹੜਾ ਰੋਲ ਦਿੱਤਾ ਗਿਆ ਸੀ ਸ਼ਰੀਆ ਨੂੰ ਇੰਟਰਪ੍ਰੀਟ ਕਰਨ ਦਾ, ਉਹ ਮਤਲਬ ਕਿ ਜੋ ਸੈਕੂਲਰ ਲੋਕ ਸਨ ਉਹਨਾਂ ਨੇ ਇਸ ਦਾ ਕਾਫੀ ਵਿਰੋਧ ਕੀਤਾ। ਇਸ ਦੇ ਅੰਦਰ ਜਿਹੜਾ ਬਲੈਸਫੇਮੀ ਲਾ ਸੀ ਉਸ ਨੂੰ ਬਹੁਤ ਸਖਤ ਕਰ ਦਿੱਤਾ ਗਿਆ ਸੀ ਅਤੇ ਮਿਨੋਰਿਟੀਜ਼ ਵੂਮਨ ਦੇ ਲਈ ਸਿਰਫ ਜਿਹੜੇ ਰਾਈਟ ਸਨ ਉਹ ਲਿਖਤ ਵਿੱਚ ਹੀ ਸਨ, ਉਹਨਾਂ ਨੂੰ ਮਤਲਬ ਕਿ ਜਿਹੜੀ ਇੰਟਰਪ੍ਰੀਟੇਸ਼ਨ ਕਰਨ ਦੀ ਜਿਹੜੀ ਜ਼ਿੰਮੇਵਾਰੀ ਸੀ ਉਹ ਜਿਹੜੀ ਮੁਸਲਿਮ ਸਕੋਲਰ ਸਨ ਉਹਨਾਂ ਦੇ ਕੋਲ ਸੀ। ਸੋ ਜਿਹੜੀ ਜੁਡੀਸ਼ਰੀ ਸੀ ਉਹ ਮੁਸਲਿਮ ਸਕੋਲਰਸ ਦੀ ਜਿਹੜੀ ਇੰਟਰਪ੍ਰੀਟੇਸ਼ਨ ਆ ਉਹਦੇ ਉੱਤੇ ਪੂਰੀ ਤਰ੍ਹਾਂ ਨਿਰਭਰ ਸੀ ਅਤੇ ਸਭ ਤੋਂ ਜ਼ਿਆਦਾ ਜਿਹੜਾ ਕੰਟਰੋਵਰਸ਼ੀਅਲ ਫੈਸਲਾ ਉਹ ਇਹ ਸੀ ਵੀ ਜਿਹੜਾ ਪ੍ਰੈਜ਼ੀਡੈਂਟ ਦੀ ਪੋਸਟ ਆ ਉਸ ਨੂੰ ਜੁਡੀਸ਼ੀਅਲ ਰਿਵਿਊ ਤੋਂ ਜਿਹੜਾ ਆ ਉਹ ਬਾਹਰ ਕਰ ਦਿੱਤਾ ਗਿਆ ਸੀ। ਸੋ ਇਹਨਾਂ ਸਾਰੀਆਂ ਗੱਲਾਂ ਦੇ ਵਿਰੋਧ ਦੇ ਵਿੱਚ ਇੱਕ ਵਾਰ ਫਿਰ ਤੋਂ ਮਿਸਰ ਦੇ ਅੰਦਰ ਜਿਹੜੇ ਆ ਅਪ੍ਰੈਲ 2013 ਦੇ ਅੰਦਰ ਜਿਹੜੇ ਆ ਉਹ ਪ੍ਰੋਟੈਸਟ ਜਿਹੜੇ ਨੇ ਉਹ ਸ਼ੁਰੂ ਹੋ ਜਾਂਦੇ ਹਨ। ਮਿਸਰ ਦਾ ਜਿਹੜਾ ਸਮਾਜ ਸੀ ਉਹ ਤਕਰੀਬਨ 2 ਹਿੱਸਿਆਂ ਦੇ ਅੰਦਰ ਜਿਹੜਾ ਆ ਉਹ ਵੰਡਿਆ ਜਾ ਚੁੱਕਿਆ ਸੀ। ਇੱਕ ਉਹ ਲੋਕ ਸਨ ਜਿਹੜਾ ਮੁਸਲਿਮ ਬ੍ਰਦਰਹੁੱਡ ਦੀ ਜਿਹੜੀ ਨੀਤੀਆਂ ਨੇ ਨਵੇਂ ਸੰਵਿਧਾਨ ਨੂੰ ਜਿਹੜਾ ਆ ਉਹ ਸਪੋਰਟ ਕਰ ਰਹੇ ਸਨ। ਦੂਸਰੇ ਪਾਸੇ ਉਹ ਸੈਕੂਲਰ ਲੋਕ ਸਨ ਜਿਹੜੇ ਚਾਹੁੰਦੇ ਸਨ ਕਿ ਜਿਹੜਾ ਮਿਸਰ ਆ ਉਹ ਸੈਕੂਲਰ ਵੈਲਿਊਜ਼ ਦੇ ਰਾਹੀਂ ਜਿਹੜਾ ਆ ਅੱਗੇ ਵਧੇ। ਸੋ ਤਕਰੀਬਨ ਜਿਹੜਾ ਆ ਮਤਲਬ ਕਿ 900 ਦੇ ਕਰੀਬ ਜਿਹੜੇ ਲੋਕ ਨੇ ਉਹਨਾਂ ਦੀ ਜਿਹੜੀ ਆ ਇਹਨਾਂ ਪ੍ਰੋਟੈਸਟ ਦੇ ਅੰਦਰ ਜਿਹੜੀ ਆ ਉਹ ਜਾਨ ਚਲੀ ਜਾਂਦੀ ਹੈ ਅਤੇ ਅਲਟੀਮੇਟਲੀ ਹੁੰਦਾ ਕੀ ਆ ਵੀ ਆਰਮੀ ਜਿਹੜੀ ਆ ਉਹ ਇੰਟਰਵੀਨ ਕਰਦੀ ਹੈ ਅਤੇ ਮੁਹੰਮਦ ਮੋਰਸੀ ਨੂੰ ਜਿਹੜਾ ਆ ਉਸਦੇ ਘਰ ਦੇ ਅੰਦਰ ਹੀ ਜਿਹੜਾ ਆ ਉਹ ਨਜ਼ਰਬੰਦ ਕਰ ਦਿੱਤਾ ਜਾਂਦਾ ਹੈ। ਸੋ ਇਸ ਤਰ੍ਹਾਂ ਆਰਮੀ ਇੱਕ ਵਾਰ ਫਿਰ ਤੋਂ ਜਿਹੜਾ ਆ ਮਿਸਰ ਦਾ ਜਿਹੜਾ ਸਿਸਟਮ ਆਪਣੇ ਹੱਥਾਂ ਦੇ ਅੰਦਰ ਸਿੱਧੇ ਰੂਪ 'ਚ ਲੈ ਲੈਂਦੀ ਹੈ। ਸੋ ਜੁਲਾਈ 2013 ਦੇ ਅੰਦਰ ਅਬਦੁਲ ਫਤਿਹ ਅਲ ਸੀਸੀ ਜਿਹੜੇ ਨੇ ਉਹ ਦੇਸ਼ ਦੇ ਨਵੇਂ ਪ੍ਰੈਜ਼ੀਡੈਂਟ ਬਣਦੇ ਹਨ ਅਤੇ ਉਹ ਆਰਮੀ ਦੇ ਰਿਟਾਇਰਡ ਜਰਨਲ ਹੁੰਦੇ ਹਨ ਅਤੇ ਉਹਨਾਂ ਨੇ ਪ੍ਰੈਜ਼ੀਡੈਂਟ ਬਣਦੇ ਸਾਰ ਹੀ ਦੇਸ਼ ਦਾ ਜਿਹੜਾ ਸੰਵਿਧਾਨ ਆ ਮੁੱਢ ਤੋਂ ਜਿਹੜਾ ਲਿਖਣ ਦੀ ਜਿਹੜੀ ਕਵਾਇਦ ਉਹ ਸ਼ੁਰੂ ਕਰ ਦਿੱਤੀ। ਇਸ ਵਾਰ ਦਾ ਜਿਹੜਾ ਸੰਵਿਧਾਨ ਸੀ ਉਸ ਦੇ ਅੰਦਰ ਜਿਹੜਾ ਆ ਉਹ ਜਿਹੜਾ ਇਸਲਾਮਿਕ ਇੰਟਰਪ੍ਰੀਟੇਸ਼ਨ ਦਾ ਜਿਹੜਾ ਸੀ ਸਾਰਾ ਰੋਲ ਮੁਸਲਿਮ ਸਕੋਲਰਸ ਦਾ ਉਸ ਨੂੰ ਕਾਫੀ ਘਟਾ ਦਿੱਤਾ ਗਿਆ ਅਤੇ ਆਰਮੀ ਨੂੰ ਕਾਫੀ ਜ਼ਿਆਦਾ ਜਿਹੜੀਆਂ ਤਾਕਤਾਂ ਦੇ ਦਿੱਤੀਆਂ ਗਈਆਂ। ਈਵਨ ਇੱਥੋਂ ਤੱਕ ਤਾਕਤਾਂ ਦਿੱਤੀਆਂ ਗਈਆਂ ਕਿ ਜਿਹੜਾ ਦੇਸ਼ ਦਾ ਜਿਹੜਾ ਡਿਫੈਂਸ ਮਿਨਿਸਟਰ ਆ ਜਿਹੜਾ ਉਸ ਨੂੰ ਜਿਹੜਾ ਨਿਯੁਕਤ ਜਿਹੜਾ ਆ ਉਹ ਆਰਮੀ ਕਰੇਗੀ ਅਤੇ ਸਿਵਿਲੀਅਨਸ ਨੂੰ ਵੀ ਜਿਹੜਾ ਆ ਉਹ ਮਿਲਟਰੀ ਕੋਰਟਸ ਦੇ ਅੰਦਰ ਜਿਹੜਾ ਉਹਨਾਂ ਦਾ ਜਿਹੜਾ ਟ੍ਰਾਇਲ ਚਲਾਇਆ ਜਾ ਸਕਦਾ ਆ। ਇਹ ਸਾਰੇ ਪ੍ਰੋਵੀਜ਼ਨ ਜਿਹੜੇ ਨੇ ਉਹ ਸੰਵਿਧਾਨ ਦੇ ਅੰਦਰ ਦੇ ਦਿੱਤੇ। ਸੋ ਜਿਹੜਾ ਪਹਿਲਾ ਸੰਵਿਧਾਨ ਆਇਆ ਹੈ ਮੁਹੰਮਦ ਮੋਰਸੀ ਦੇ ਸਮੇਂ ਦੇ ਵਿੱਚ ਉਸ ਦੇ ਵਿੱਚ ਜਿਹੜਾ ਇਸਲਾਮਿਕ ਜੋ ਵੈਲਿਊਜ਼ ਨੇ ਜੋ ਸ਼ਰੀਆ ਆ ਉਸ ਨੂੰ ਅਹਿਮੀਅਤ ਦਿੱਤੀ ਗਈ ਸੀ, ਨਾ ਕਿ ਸੈਕੂਲਰ ਕਾਨੂੰਨ ਨੂੰ। ਜਿਹੜਾ ਆਰਮੀ ਦੇ ਦੁਆਰਾ ਬਣਾਇਆ ਗਿਆ ਸੰਵਿਧਾਨ ਸੀ ਉਸ ਦੇ ਵਿੱਚ ਜਿਹੜਾ ਆਰਮੀ ਨੂੰ ਬਹੁਤ ਜ਼ਿਆਦਾ ਜਿਹੜੇ ਅਖਤਿਆਰ ਦੇ ਦਿੱਤੇ ਗਏ ਤਾਂ ਕਿ ਮੁਲਕ ਦੇ ਅੰਦਰ ਇੱਕ ਤਰ੍ਹਾਂ ਦੀ ਜਿਹੜੀ ਡਿਕਟੇਟਰਸ਼ਿਪ ਆ ਜਿਹੜੀ ਉਹ ਬਣੀ ਰਵੇ। ਦੋਸਤੋ ਅਬਦੁਲ ਫਤਿਹ ਅਲ ਸੀਸੀ ਦਾ ਜਿਹੜਾ ਰੂਲ ਹਜੇ ਤੱਕ ਮਿਸਰ ਦੇ ਅੰਦਰ ਹੈ ਉਹ ਮਤਲਬ ਕਿ ਕਾਫੀ ਜਿਹੜਾ ਵਿਵਾਦਾਂ ਭਰਿਆ ਰਿਹਾ ਹੈ। ਉਹਨਾਂ ਨੇ 2 ਵਾਰ ਜਿਹੜਾ ਆ ਪ੍ਰੈਜ਼ੀਡੈਂਟ ਦੇ ਇਲੈਕਸ਼ਨਸ ਲੜਿਆ ਤੇ ਦੋਨੇ ਵਾਰ ਜਿਹੜਾ ਆ ਉਹਨਾਂ ਨੇ ਇਲੈਕਸ਼ਨਸ ਜਿੱਤਣ ਦੇ ਲਈ ਜਿਹੜਾ ਓਪੋਜੀਸ਼ਨ ਆ ਤਕਰੀਬਨ ਉਸ ਦੇ ਉੱਤੇ ਬਹੁਤ ਜ਼ਿਆਦਾ ਰਿਪਰੈਸ਼ਨ ਕੀਤਾ ਤੇ ਇੱਕ ਤਰ੍ਹਾਂ ਦਾ ਵਨ ਸਾਈਡਡ ਹੀ ਜਿਹੜਾ ਆ ਉਹ ਜਿਹੜਾ ਇਲੈਕਸ਼ਨ ਰਿਹਾ ਹੈ।
ਮੀਡੀਆ ਨੂੰ ਜਿਹੜੇ ਇੰਟਰਨੈਸ਼ਨਲ ਮੀਡੀਆ ਆ ਉਹਨਾਂ ਨੂੰ ਮਿਸਰ ਦੇ ਅੰਦਰ ਜਿਹੜੀ ਆ ਬਹੁਤੀ ਕੋਈ ਕਵਰੇਜ ਕਰਨ ਦੀ ਇਜਾਜ਼ਤ ਨਹੀਂ ਸੀ। ਜਿਹੜੀਆਂ ਵੱਡੀਆਂ ਓਪੋਜੀਸ਼ਨ ਪਾਰਟੀਆਂ ਹਨ ਜਿਸ ਤਰ੍ਹਾਂ ਮੁਸਲਿਮ ਬ੍ਰਦਰਹੁੱਡ ਜਾਂ ਹੋਰ ਇਸ ਤਰ੍ਹਾਂ ਦੀਆਂ ਜਿਹੜੀਆਂ ਸੈਕੂਲਰ ਪਾਰਟੀਆਂ ਨੇ, ਤਕਰੀਬਨ ਉਹਨਾਂ ਦੇ ਐਕਟਿਵਿਸਟਾਂ ਨੂੰ ਜਿਹੜਾ ਆ ਉਹ ਜੇਲ੍ਹਾਂ ਦੇ ਅੰਦਰ ਡੱਕਿਆ ਹੋਇਆ ਆ। 2019 ਦੇ ਅੰਦਰ ਹੀ ਜਿਹੜਾ ਪੁਰਾਣੇ ਜਿਹੜੇ ਇਹਨਾਂ ਦੇ ਪ੍ਰੈਜ਼ੀਡੈਂਟ ਮੁਹੰਮਦ ਮੋਰਸੀ ਸਨ ਉਹਨਾਂ ਦੀ ਜੇਲ੍ਹ ਦੇ ਅੰਦਰ ਹੀ ਜਿਹੜੀ ਆ ਉਹ ਮੌਤ ਹੋ ਜਾਂਦੀ ਹੈ। ਅਤੇ ਸਭ ਤੋਂ ਜ਼ਿਆਦਾ ਜਿਹੜੀ ਕੰਟਰੋਵਰਸ਼ੀਅਲ ਗੱਲ ਹੈ ਅਲ ਫਤਿਹ ਸੀਸੀ ਦੇ ਜਿਹੜੇ ਰੂਲ ਦੇ ਵਿੱਚ ਉਹਨਾਂ ਨੇ 2019 ਦੇ ਅੰਦਰ ਇੱਕ ਅਮੈਂਡਮੈਂਟ ਕੀਤੀ ਹੈ। ਉਸ ਦੇ ਤਹਿਤ ਕੀ ਹੈ ਵੀ ਉਹਨਾਂ ਨੂੰ 2030 ਤੱਕ ਮਿਸਰ ਨੂੰ ਜਿਹੜਾ ਆ ਉਹ ਗਵਰਨ ਕਰਨ ਦਾ ਜਿਹੜਾ ਆ ਉਹ ਅਖਤਿਆਰ ਜਿਹੜਾ ਆ ਉਹ ਮਿਲ ਗਿਆ ਹੈ। ਸੋ ਓਵਰਆਲ ਜਿਹੜਾ ਆ ਰੈਵੋਲੂਸ਼ਨ ਤੋਂ ਬਾਅਦ ਆ ਮੁਸਲਿਮ ਬ੍ਰਦਰਹੁੱਡ ਦਾ ਪ੍ਰੈਜ਼ੀਡੈਂਟ ਬੰਨਾ ਮੁਹੰਮਦ ਮੋਰਸੀ ਦੇ ਦੁਆਰਾ ਅਤੇ ਉੱਥੋਂ ਤੁਰ ਕੇ ਫਿਰ ਤੋਂ ਇੱਕ ਵਾਰ ਜਿਹੜਾ ਮਿਸਰ ਜਿਹੜਾ ਆ ਉਹ ਮਿਲਟਰੀ ਦੀ ਇੱਕ ਤਰ੍ਹਾਂ ਦੀ ਡਿਕਟੇਟਰਸ਼ਿਪ ਦੇ ਅੰਦਰ ਆ ਚੁੱਕਿਆ ਹੈ। ਇਕਨੋਮੀ ਦੇ ਹਾਲਤ ਕੋਈ ਬਹੁਤੀ ਬਿਹਤਰ ਨਹੀਂ ਕਰ ਪਾਏ ਆ ਅਤੇ ਗਰੀਬੀ ਮਹਿੰਗਾਈ ਅੱਜ ਵੀ ਜਿਹੜੀ ਆ ਲੋਕਾਂ ਨੂੰ ਜਿਹੜਾ ਆ ਉੱਥੋਂ ਦੀਆਂ ਜ਼ਿੰਦਗੀਆਂ ਨੂੰ ਪ੍ਰਭਾਵਿਤ ਕਰ ਰਹੀ ਹੈ। ਇੰਟਰਨੈਸ਼ਨਲ ਜਿਹੜੀ ਕਮਿਊਨਿਟੀ ਆ ਖਾਸ ਕਰਕੇ ਜਿਹੜਾ USA ਆ ਉਹ ਉਥੋਂ ਦੀ ਮਿਲਟਰੀ ਡਿਕਟੇਟਰਸ਼ਿਪ ਨੂੰ ਜਿਹੜਾ ਆ ਉਹ ਸਪੋਰਟ ਕਰ ਰਿਹਾ ਆ ਕਿਉਂਕਿ ਅਸੀਂ ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ ਆ ਕਿ ਉਹਨਾਂ ਦੇ ਜਿਹੜੇ ਸਟ੍ਰੈਟੇਜਿਕ ਇੰਟਰਸਟ ਨੇ ਇਜ਼ਰਾਈਲ ਦੇ ਮਾਮਲੇ ਦੇ ਵਿੱਚ ਵੀ ਜਿਹੜੀ ਮਿਸਰ ਦੀ ਜਿਹੜੀ ਕਾਫੀ ਜਿਹੜੀ ਆ ਉਹ USA ਨੂੰ ਜਿਹੜੀ ਆ ਉਹ ਜ਼ਰੂਰਤ ਰਹਿੰਦੀ ਹੈ। ਅਤੇ ਤਕਰੀਬਨ ਅਸੀਂ ਇਜ਼ਰਾਈਲ ਫਲਸਤੀਨ ਵਾਰ ਦੇ ਅੰਦਰ ਦੇਖਿਆ ਹੈ ਕਿ ਕਿਸ ਤਰ੍ਹਾਂ ਜਿਹੜਾ ਆ ਮਿਸਰ ਜਿਹੜਾ ਆ ਉਹ ਵੈਸਟਰਨ ਕੰਟਰੀਜ਼ ਦੇ ਨਾਲ ਜਿਹੜਾ ਆ ਉਹ ਪੂਰੀ ਤਰ੍ਹਾਂ ਕੋਆਪਰੇਟ ਕਰ ਰਿਹਾ ਹੈ। ਸੋ ਓਵਰਆਲ ਜਿਹੜੀ ਆ ਉਹ ਮਿਸਰ ਦੀ ਜਿਹੜੀ ਸਥਿਤੀ ਆ ਰੈਵੋਲੂਸ਼ਨ ਤੋਂ ਬਾਅਦ ਵੀ ਕੋਈ ਬਹੁਤੀ ਬਿਹਤਰ ਨਹੀਂ ਹੋ ਪਾਈ ਹੈ। ਇਜਿਪਟ ਦੀ ਰੈਵੋਲੂਸ਼ਨ ਵੀ ਸਾਨੂੰ ਬਹੁਤ ਕੁਝ ਪੰਜਾਬੀਆਂ ਨੂੰ ਜਿਹੜਾ ਆ ਉਹ ਸਿਖਾਉਂਦੀ ਹੈ। ਸਭ ਤੋਂ ਅਹਿਮ ਗੱਲ ਇਹ ਹੈ ਕਿ ਲੋਕਾਂ ਦੀ ਜਿਹੜੀ ਇਕਮੁੱਠ ਹੋਈ ਤਾਕਤ ਆ ਉਹ ਕਿੰਨੀ ਵੀ ਚਾਹੇ ਮਜ਼ਬੂਤ ਸੱਤਾ ਹੋਵੇ ਤਾਨਾਸ਼ਾਹੀਆਂ ਦੀ ਉਸ ਨੂੰ ਉਖਾੜਨ ਦਾ ਜਿਹੜਾ ਆ ਉਹ ਤਾਕਤ ਰੱਖਦੀ ਹੈ। ਪਰ ਇਹ ਵੀ ਗੱਲ ਧਿਆਨ ਰੱਖਣ ਯੋਗ ਹੈ ਕਿ ਜਿਹੜੇ ਰੈਵੋਲੂਸ਼ਨ ਕਰ ਰਹੇ ਲੋਕ ਨੇ ਉਹਨਾਂ ਨੂੰ ਕਿਸੇ ਨਾ ਕਿਸੇ ਪ੍ਰਕਾਰ ਦੀ ਲੀਡਰਸ਼ਿਪ ਦੀ ਵੀ ਜ਼ਰੂਰਤ ਹੁੰਦੀ ਹੈ। ਬਿਨਾਂ ਲੀਡਰ ਤੋਂ ਕੀਤੀ ਗਈ ਜਿਹੜੀ ਕਿਸੇ ਵੀ ਤਰ੍ਹਾਂ ਦੀ ਤਬਦੀਲੀ ਰੈਵੋਲੂਸ਼ਨ ਰਾਹੀਂ ਉਹ ਜਿਹੜੇ ਆ ਰਿਜ਼ਲਟ ਨਹੀਂ ਦੇ ਪਾਉਂਦੀ ਹੈਗੀ ਆ ਜੋ ਤੁਸੀਂ ਮਤਲਬ ਕਿ ਰੈਵੋਲੂਸ਼ਨ ਦੇ ਦੌਰਾਨ ਸੋਚ ਰਹੇ ਹੁੰਦੇ ਹੋ। ਰੈਵੋਲੂਸ਼ਨ ਕਰਨ ਵਾਲਿਆਂ ਦੀ ਅਹਿਮ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਰੈਵੋਲੂਸ਼ਨ ਤੋਂ ਬਾਅਦ ਕਿਸ ਤਰ੍ਹਾਂ ਸਿਸਟਮ ਨੂੰ ਚਲਾਉਣਾ ਹੈ ਇਸ ਦੇ ਬਾਰੇ ਵੀ ਪੂਰਾ ਆਪਣਾ ਇੱਕ ਜਿਹੜਾ ਵਿਚਾਰ ਆਪਣਾ ਜਿਹੜਾ ਇੱਕ ਸੋਚ ਆ ਉਹਨਾਂ ਦੀ ਹੋਣੀ ਚਾਹੀਦੀ ਹੈ। ਨਹੀਂ ਤਾਂ ਕੀ ਹੁੰਦਾ ਹੈ ਕਿ ਪੋਲੀਟੀਕਲ ਵੈਕਿਊਮ ਕ੍ਰੀਏਟ ਹੁੰਦਾ ਹੈ ਅਤੇ ਉਸ ਪੋਲੀਟੀਕਲ ਵੈਕਿਊਮ ਦੇ ਅੰਦਰ ਹੀ ਫਿਰ ਤੋਂ ਜਿਹੜੀਆਂ ਗੈਰ ਲੋਕਤਾਂਤਰਿਕ ਤਾਕਤਾਂ ਨੇ ਅਨਡੈਮੋਕ੍ਰੈਟਿਕਸ ਜੋ ਪਾਵਰਸ ਨੇ ਉਹ ਫਿਰ ਤੋਂ ਜਿਹੜਾ ਹੈ ਉਹ ਸੱਤਾ ਨੂੰ ਆਪਣੇ ਕੰਟਰੋਲ ਦੇ ਅੰਦਰ ਲੈ ਆਉਂਦੀ ਹੈ। ਜਿਸ ਤਰ੍ਹਾਂ ਕਿ ਅਸੀਂ ਦੇਖ ਸਕਦੇ ਹਾਂ ਕਿ ਰੈਵੋਲੂਸ਼ਨ ਤੋਂ ਬਾਅਦ ਇੱਕ ਪੋਲੀਟੀਕਲ ਵੈਕਿਊਮ ਕ੍ਰੀਏਟ ਹੁੰਦਾ ਹੈ। ਮੁਸਲਿਮ ਬ੍ਰਦਰਹੁੱਡ ਵਰਗੀਆਂ ਜਥੇਬੰਦੀਆਂ ਅੱਗੇ ਆਉਂਦੀਆਂ ਹਨ ਅਤੇ ਫਿਰ ਉਹਨਾਂ ਨੂੰ ਵੀ ਹਟਾ ਕੇ ਫਿਰ ਆਰਮੀ ਜਿਹੜੀ ਆ ਉਹ ਅੱਗੇ ਆ ਜਾਂਦੀ ਹੈ। ਸੋ ਪੋਲੀਟੀਕਲ ਵੈਕਿਊਮ ਨਹੀਂ ਕ੍ਰੀਏਟ ਹੋਣ ਦੇਣਾ ਚਾਹੀਦਾ ਆ। ਰੈਵੋਲੂਸ਼ਨਰੀਜ਼ ਨੂੰ ਇਹ ਗੱਲ ਬਿਲਕੁਲ ਕਲੀਅਰ ਹੋਣੀ ਚਾਹੀਦੀ ਆ ਵੀ ਅਸੀਂ ਜਿਹੜਾ ਰੈਵੋਲੂਸ਼ਨ ਕਰ ਰਹੇ ਆ ਉਸ ਨੂੰ ਅਸੀਂ ਅਗਲੇ ਜੋ ਸਟੇਜ ਆਇਆ ਰੈਵੋਲੂਸ਼ਨ ਤੋਂ ਬਾਅਦ ਵਾਲੀ ਉਸ ਦੇ ਲਈ ਵੀ ਜਿਹੜਾ ਆ ਉਹ ਤਿਆਰ ਕਰਨਾ ਹੈ ਅਤੇ ਡੈਮੋਕ੍ਰੈਟਿਕ ਪ੍ਰੋਸੈਸ ਦੇ ਵਿੱਚ ਜਿਹੜਾ ਆ ਯਕੀਨ ਰੱਖਣਾ ਬਹੁਤ ਜ਼ਰੂਰੀ ਹੈ। ਅਤੇ ਸਭ ਤੋਂ ਅਹਿਮ ਜਿਹੜੀ ਗੱਲ ਹੈ ਕਿ ਰੈਵੋਲੂਸ਼ਨ ਇੰਟਰਨਲ ਫੈਕਟਰਸ ਤੇ ਨਹੀਂ ਇਕੱਲਾ ਡਿਪੈਂਡ ਕਰਦਾ, ਐਕਸਟਰਨਲ ਫੈਕਟਰਸ ਤੇ ਵੀ ਕਰਦਾ ਹੈ। ਜੇਕਰ ਦੁਨੀਆ ਦੀਆਂ ਤਾਕਤਾਂ ਜਿਹੜੀਆਂ ਨੇ ਉਹ ਰੈਵੋਲੂਸ਼ਨ ਨੂੰ ਸਪੋਰਟ ਨਾ ਕਰ ਰਹੀਆਂ ਹੋਣ ਜਾਂ ਬਦਲਾਅ ਨੂੰ ਸਪੋਰਟ ਨਾ ਕਰ ਰਹੀਆਂ ਹੋਣ ਤਾਂ ਅਸੀਂ ਦੇਖਦੇ ਹਾਂ ਇੱਕ ਪੋਲਿਟਿਕਸ ਦੇ ਅੰਦਰ ਵੀ ਉਹ ਜਿਹੜੇ ਆਈਡੀਆਜ਼ ਨੇ ਬਹੁਤੀ ਦੇਰ ਸਰਵਾਈਵ ਨਹੀਂ ਕਰ ਪਾਉਂਦੇ। ਸੋ ਰੈਵੋਲੂਸ਼ਨਰੀਜ਼ ਨੂੰ ਜਿਹੜਾ ਆ ਉਹ ਮਤਲਬ ਕਿ ਐਕਸਟਰਨਲ ਜੋ ਤਾਕਤਾਂ ਨੇ ਉਹਨਾਂ ਦੇ ਨਾਲ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਿਹੜਾ ਆ ਤਾਲਮੇਲ ਜਿਹੜਾ ਆ ਉਹ ਬਿਠਾਉਣਾ ਪੈਂਦਾ ਹੈ। ਸੋ ਮੈਂ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਮਿਸਰ ਦੀ ਜੋ ਰੈਵੋਲੂਸ਼ਨ ਦੀ ਕਹਾਣੀ ਹੈ ਉਹ ਤੁਹਾਨੂੰ ਕਾਫੀ ਵਧੀਆ ਲੱਗੀ ਹੋਵੇਗੀ ਅਤੇ ਕਾਫੀ ਕੁਝ ਸਿੱਖਣ ਨੂੰ ਵੀ ਮਿਲਿਆ ਹੋਵੇਗਾ। ਸੋ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲੋਗੇ ਅਤੇ
ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਜਿਹੜਾ ਆ ਉਹ ਦੇਖਦੇ ਰਹੋਗੇ। ਸੋ ਮਿਲਦੇ ਹਾਂ ਅਗਲੇ ਵੀਡੀਓ ਦੇ ਅੰਦਰ। ਧੰਨਵਾਦ।